चर्चा। सत श्री अकाल दोस्तों, मैं दर्शन सिंह दर्शक चर्चा प्रोग्राम लेके हाजिर हां। जदों तो भगवंत मान सरकार बनी है उदों तो लेके अज तक समय समय दे उत्ते अक्सर ही राजपाल बनवारी लाल पुरोहित अते मुख्यमंत्री भगवंत मान विचाले किसी ना किसी मुद्दे नूं लैके किसी ना किसी गल नूं लैके टकराओ चलदा आ रहा है। राजपाल सरकार तों सवाल पुछदे ने कई मुद्दियां दे उत्ते, ते दूजे पासे कई वार सरकार वल्लों व्यंगमई ढंग दे नाल कुछ ना कुछ कहा जांदा है, ते इस गल करके यह टकराओ काफी तिखा हुंदा जा रहा है। पिछले समय दौरान राजपाल ने कई पत्र सरकार नूं लिखे अते कई पत्र सरकार ने राजपाल नूं लिखे, ते एक दूजे तो जिहड़ा हैगा राजपाल वल्लों सवाल पूछे गए ते सरकार वल्लों जवाब दिते गए। हुण पिछले समय दौरान मुख्यमंत्री ने एक पत्र लिखा जिस दे विच राजपाल नूं इह गल कही गई कि ओह पेंडू विकास फंड जिहड़ा पंजाब दा काफ़ी लंबे समय तो रुकिया होया है उस नूं दिवाउण विच मदद करन। दूजे पासे राजपाल ने नाल लगदे ही एक होर पत्र लिख दिता कि मौजूदा सरकार ने भगवंत मान सरकार ने पिछले डेढ़ साल के दौरान जो 50,000 करोड़ रुपए का कर्जा लिया है वह क्यों लिया है, उसकी वरतों किस तरीके नाल की गई है। आखिरकार हुण भगवंत मान सरकार ने अज उसका विशेष तौर पर जवाब भी दे दिता है, तो यह गल दसी है कि यह जो कर्जा लता गया है उस दे विच तकरीबन 57% जिहड़ियां पिछलियां सरकारां वल्लों कर्जे लै गए सीगे उस दे ब्याज दे विच ही उतारना पै गया। यह सारा जिहड़ा हैगा ਇਹ ਟਕਰਾਓ ਇਹ ਕਿਸ ਤਰੀਕੇ ਨਾਲ ਚੱਲ ਰਿਹਾ, ਕੀ ਆਉਣ ਵਾਲੇ ਸਮੇਂ 'ਚ ਇਹ ਖਤਮ ਹੋਵੇਗਾ ਕਿ ਨਹੀਂ ਹੋਵੇਗਾ, ਇਸ ਉੱਤੇ ਆਪਾਂ ਅੱਜ ਚਰਚਾ ਕਰ ਰਹੇ ਹਾਂ। ਚਰਚਾ ਕਰਨ ਦੇ ਲਈ ਸਾਡੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਵਰਿੰਦਰ ਸ਼ਰਮਾ ਜੀ, ਭਾਰਤੀ ਜਨਤਾ ਪਾਰਟੀ ਤੋਂ ਅਸ਼ੋਕ ਸਰੀਨ ਜੀ, ਅਕਾਲੀ ਦਲ ਤੋਂ ਐਸ ਕੇ ਮਠਾੜੂ ਜੀ, ਅਤੇ ਜਸਵਿੰਦਰ ਸਿੰਘ ਸਿੱਖਾਂ ਵਾਲੇ ਕਾਂਗਰਸ ਤੋਂ, ਅਤੇ ਆਮ ਆਦਮੀ ਪਾਰਟੀ ਦੇ ਬੁਲਾਰੇ रमन मल्होत्रा जी साडे विच मौजूद ने, तुहाडा सारयां दा स्वागत है। वरिंदर शर्मा जी तुहाडे कोल पहलां आउंदे आ कि अज तुसी जिहड़ा मुख्यमंत्री ने पत्र लिखिया उस बारे देखिया होगा सुनिया होगा, ते इस दे उत्ते तुहाडी पहली टिप्पणी की है? तलवारा खिचिया हुई अबदा दिया, इस तो पहला मैं कदी नहीं जे वेख्या। दिल्ली च भी यही हाल है ते पंजाब च भी यही हाल है। यह क्यों है, यह अज विचारण की लोड़ हैगी है। राजपाल की सरकार होंगी है, राजपाल विधानसभा खड़े होके कहते ने कि मेरी सरकार जिहड़ी सरकार राजपाल दी है उहदे वास्ते चिट्ठियां लिखिया जाण, जवाब मंगे जाण। केड़ी एडी गल है कि एक मुख्यमंत्री ते राजपाल बैठ के आपस च गल नहीं कर सकते, मसले नूं विचार नहीं सकते। पहली गल ये है। दूजी गल जिहड़ी है कि जे जी अज दी चिट्ठी दी गल है जिहड़ा जवाब दिता गया है, गल है उहदे च गल है कि भगवंत मान जिहड़ा ना जी, मैं समझदा कि उसका वर्गा हाजिर जवाब इस वेले राज च कोई नहीं हैगा, जवाब देना उन्हों आंदा है। उन्हें जवाब यह दिता है कि पहली गल तो यह है राजपाल जी कि 50,000 करोड़ का कर्जा नहीं लिया, 47,000 करोड़ का लिया, तुसी दुरुस्ती कर लो। दूजी गल उन्होंने यह कही है कि यह जिहड़ा कर्जे दे विचों 27,000 करोड़ रुपया था असी व्याज दिता है उस कर्जे का जिहड़ा पिछलियां सरकार ने लिया, जिहड़ा कि 3,00,000 करोड़ रुपये कर्जा हैगा। जदों यह जवाब जाएगा
फिर यह भी सवाल खड़ा होएगा कि वह 3 लाख रुपए का कर्जा केड़िया-केड़िया सरकारां ने लिया। उहदे च कांग्रेस की सरकार भी सी, उहदे च अकाली बीजेपी सरकार भी सी, ते इह सरकारां भी उन्नियां ही जिम्मेदार होणगियां, उन्नियां राजनीतिक पार्टियां वह भी जिम्मेदार होणगियां जिन्हां ने कि यह कर्जे लए ने। अगली है कि जिस तरह नाल हुण एक परंपरा बन गई है कि आ भी फ्री देना है, आ भी फ्री देना है, आ भी फ्री देना है, उहदे च कर्जे ही लए जाणगे, अखीर ते जाके सूबियां दे दुआले निकलणगे, अखीर ते जाके हिंदुस्तान दी डिवेलपमेंट खत्म हो जाएगी। होनी साडे कोल पैसे या कर्जे दा व्याज देण लई लगणगे, या साडे लोकां नूं मुफ्त राशन दे लो, मुफ्त मेडिकल दे लो, मुफ्त पढ़ाई दे लो, मुफ्त तुसीं उहनां नूं बस दा सफर कर लो, जो कुछ मुफ्त देई जाओगे ਇਹ ਆਣਾ ਕਿੱਥੋਂ ਹੈ ਤੇ ਲਈ ਤੇ ਦੇਈ ਜਾਓਗੇ। ਸੋ ਇਹਦੇ ਵਾਸਤੇ ਮੇਰੀ ਇੱਕ ਖਾਸ ਤੌਰ ਤੇ ਹਦਾਇਤ ਨਹੀਂ ਮੈਂ ਦੇ ਸਕਦਾ, ਮੇਰੀ ਇੱਕ ਗੁਜ਼ਾਰਿਸ਼ ਹੈ ਸਾਰਿਆਂ ਨੂੰ ਕਿ ਐਸੀਆਂ ਨੀਤੀਆਂ ਬਣਾਓ ਜਿਹਦੇ ਨਾਲ ਅਸੀਂ ਦੇਸ਼ ਨੂੰ, ਸੂਬੇ ਨੂੰ ਡਿਵੈਲਪ ਵੀ ਕਰ ਸਕੀਏ, ਲੋਕਾਂ ਨੂੰ ਕਮਾਣ ਯੋਗ ਬਣਾਈਏ, ਲੋਕਾਂ ਨੂੰ ਮੁਫ਼ਤ ਦਾ ਮਾਲ ਦੇ ਦੇ ਕੇ ਸਰਕਾਰਾਂ ਨੂੰ ਕਰਜ਼ਾਈ ਨਾ ਕਰੀ ਜਾਈਏ। ਇਸ ਨੀਤੀ ਵਾਸਤੇ ਬੈਠ ਕੇ ਸਾਰਿਆਂ ਨੂੰ ਵਿਚਾਰ ਕਰਨੀ ਪਏਗੀ। ਦਰਸ਼ਕ ਜੀ ठीक है शर्मा जी, आप मल्होत्रा जी जे आम आदमी पार्टी के नुमाइंदे ने अपने बैठे ने उन्हों तो पुछते हैं, तो इस जी जी समस्या है काफ़ी गंभीर होंगी जा रही है। जिमें शर्मा जी ने भी कहा है कि असी मुफ्त दे बहुत कुछ लोगों दे जाने, जिस दे नाल के साडे खजान बहुत ही ज़्यादा नुकसान हो रहा। मल्होत्रा जी जिहड़ा जिस तरीके थोड़ी सरकार भी उहदे उत्ते भी दोष लगदे आ वी रियोड़ियां ही वंडी जांदी है, ते जिस तरीके दे नाल इस तरह पैसा खर्च होगा तां जिहड़ा हैगा इह कर्जे जिहड़ा हैगा खजाना खाली होगा। तुहाडा की कहना है दर्शन जी? देखो सब तो पहला तो मैं आप जी नूं बेनती करांगा कि आपां जिहड़ा मुख इशू है देश दे सामने, जिस करके इह कर्जा चढ़ रहा है या खजानियां दा बुरा हाल हो रहा है, उसका जिहड़ा सब तो वड्डा कारण है ਆਪਾਂ ਉਹਨੂੰ ਅੱਖੋਂ ਪਰੋਖੇ ਕਰ ਰਹੇ ਹਾਂ, ਤੇ ਆਮ ਲੋਕ ਜਿਹੜੇ ਕਿ ਇਸ ਖਜ਼ਾਨੇ ਨੂੰ ਭਰਦੇ ਨੇ ਉਹਨਾਂ ਨੂੰ ਆਪਾਂ ਕਸੂਰਵਾਰ ਠਹਿਰਾ ਰਹੇ ਹਾਂ, ਜਿਹੜਾ ਕਿ ਠੀਕ ਨਹੀਂ ਹੈ ਜੀ। ਆਪਾਂ ਆਟਾ ਦਾਲ ਸਕੀਮਾਂ ਤੇ ਮੁਫ਼ਤ ਬੱਸ ਦਾ ਸਫ਼ਰ ਤੇ ਬਿਜਲੀ ਦੇ ਤਾਂ ਨੂੰ ਤਾਂ ਪੁਆਇੰਟ ਆਊਟ ਕਰ ਰਹੇ ਹਾਂ, ਜਿਹੜੇ 11 ਲੱਖ ਕਰੋੜ ਕੇਂਦਰ ਸਰਕਾਰ ਨੇ ਆਪਣੇ ਪੂੰਜੀਪਤੀ ਮਿੱਤਰਾਂ ਦਾ ਮਾਫ਼ ਕਰਤਾ, ਉਸਦੇ ਸਾਹਮਣੇ ਤਾਂ ਇੱਕ ਚੁੰਡੀ ਕੁ ਵੀ ਨਹੀਂ ਹੈ। ਉਹ ਆਪਾਂ ਦੇਖਦੇ ਆਪਾਂ ਪਹਾੜ ਦੇਖਦੇ ਨਹੀਂ, ਆਪਾਂ ਰਾਈ ਨੂੰ ਦੇਖੀ ਜਾ ਰਹੇ ਹਾਂ, ਰਾਈ ਨੂੰ ਵੱਡਾ ਕਰੀ ਜਾ ਰਹੇ ਹਾਂ। ਸੋ ਮੈਂ ਬੇਨਤੀ ਕਰਾਂਗਾ ਜਿਹੜੀ ਮੁੱਖ ਸਮੱਸਿਆ ਹੈ ਦੇਸ਼ ਦੀ, ਕਿਰਪਾ ਕਰਕੇ ਉਸ ਵੱਲ ਧਿਆਨ ਦੇ, ਔਰ ਆਮ ਲੋਕ ਜਿਹੜੇ ਕਿ ਖਜ਼ਾਨਾ ਭਰਦੇ ਨੇ ਉਹਨਾਂ ਨੂੰ ਜੇ ਸਰਕਾਰ ਕੋਈ ਛੋਟੀ ਮੋਟੀ ਸਹੂਲਤ ਦੇ ਰਹੀ ਹੈ ਤਾਂ ਉਸਨੂੰ ਜਿਹੜਾ ਦੇਸ਼ ਦੇ ਖਜ਼ਾਨੇ ਦੀ ਮਾੜੇ ਹਾਲਤ ਲਈ ਜ਼ਿੰਮੇਵਾਰ ਨਾ ਠਹਿਰਾਇਆ ਜਾਏ। ਔਰ ਦੂਸਰਾ ਜਿਹੜਾ ਵਰਿੰਦਰ ਜੀ ਕਹਿ ਰਹੇ ਸੀਗੇ ਕਿ ਬਈ ਜਿਹੜੀਆਂ ਤਲਵਾਰਾਂ ਖਿੱਚੀਆਂ ਹੋਈਆਂ, ਇਹ ਕਹਿ ਰਹੇ ਸੀ, ਦੇਖੋ ਇਹ ਜਿਹੜੀ ਜੰਗ ਹੈਗੀ ਹੈ ਇਹ ਪੂੰਜੀਪਤੀਆਂ ਦੇ ਹੱਥਾਂ ਵਿੱਚ ਖੇਡਣ ਵਾਲੀ ਪਾਰਟੀ ਭਾਜਪਾ ਜਿਹੜਾ ਸਾਰਾ ਪੈਸਾ ਉੱਧਰ ਲੁਟਾ ਰਹੀ ਹੈ, ਔਰ ਦੂਜੇ ਪਾਸੇ ਆਮ ਲੋਕਾਂ ਦੇ ਹੱਕਾਂ ਦੇ ਲਈ ਲੜਨ ਵਾਲੀ ਖੜਨ ਵਾਲੀ ਪਾਰਟੀ ਆਮ ਆਦਮੀ ਪਾਰਟੀ ਦੇ ਵਿਚਕਾਰ ਹੈਗਾ। ਸੋ ਇਹ ਦੋ ਵਿਰੋਧੀ ਵਿਚਾਰਧਾਰਾਵਾਂ ਨੇ, ਇੱਕ ਪਾਸੇ ਲੁੱਟਣ ਵਾਲੀ ਵਿਚਾਰਧਾਰਾ ਹੈ ਤੇ ਦੂਜੇ ਪਾਸੇ ਜਿਹੜੀ ਹੈ ਲੋਕਾਂ ਨੂੰ ਉਹਨਾਂ ਦੇ ਹੱਕ ਦੇਣ ਵਾਲੀ ਵਿਚਾਰਧਾਰਾ ਹੈ। ਸੋ ਦੋਨਾਂ ਵਿੱਚ ਜੰਗ ਤਾਂ ਹੋਏਗਾ ਹੀ, ਔਰ ਉਮੀਦ ਕਰਦੇ ਹਾਂ ਕਿ ਅੰਤ ਵਿੱਚ ਜਿੱਤ ਜਿਹੜੀ ਹੈ ਹੱਕ ਤੇ ਸੱਚ ਦੀ ਹੋਵੇਗੀ। ਔਰ ਬਾਕੀ ਜਿੱਥੇ ਤੱਕ ਗੱਲ ਰਹੀ ਇਸ ਦੀ 47,000 ਕਰੋੜ ਦੇ ਕਰਜ਼ੇ ਦੇ ਲਿਖੇ ਜੋਖੇ ਦੀ, ਤੁਸੀਂ ਦੇਖੋ ਵੀ 27,000 ਕਰੋੜ ਤਾਂ ਇੰਟਰਸਟ ਦੀ ਪੇਮੈਂਟ ਹੀ ਹੈਗੀ ਹੈ, ਦੂਸਰਾ 10,200 ਕਰੋੜ ਜਿਹੜਾ ਉਹ ਵਿਕਾਸ ਦੇ ਕੰਮਾਂ ਤੇ ਖਰਚ ਹੋਇਆ ਹੈਗਾ, ਪੰਜਸਪ ਦਾ 350 ਕਰੋੜ ਖੜਾ ਸੀ ਉਹ ਦਿੱਤਾ, ਪੰਜਾਬ ਸਟੇਟ ਕੋਆਪਰੇਟਿਵ ਬੈਂਕ ਦਾ ਖੜਾ ਸੀਗਾ 798 ਕਰੋੜ ਉਹ ਦਿੱਤਾ, RDF ਦਾ ਦਿੱਤਾ 845 ਕਰੋੜ, ਪਾਵਰ ਸਬਸਿਡੀ 2017 ਤੋਂ 2021 ਤੱਕ ਖੜੀ ਸੀ ਜਿਹੜੀ 2556 ਕਰੋੜ ਉਹਦਾ ਦਿੱਤਾ, ਸਿੰਕਿੰਗ ਫੰਡ ਜਿਹੜਾ ਉਹ 4,000 ਕਰੋੜ ਦਾ ਬਣਾਇਆ, ਗੰਨੇ ਦੇ ਕਿਸਾਨਾਂ ਦਾ ਜਿਹੜਾ 1,008 ਕਰੋੜ ਦਿੱਤਾ, ਔਰ ਸੈਂਟਰਲ ਸਕੀਮ ਦਾ ਜਿਹੜਾ ਅਨਪੇਡ ਸੀਗਾ ਉਹ ਵੀ 1,750 ਕਰੋੜ ਦਿੱਤਾ ਹੈਗਾ। ਔਰ ਇਹਦੇ ਨਾਲ ਨਾਲ
6वें पे कमीशन दिया पेमेंट्स दित्तियां हैगियां, यूजीसी स्केल दित्ते हैगे हैं, और आटा दाल स्कीम दे पैसे दित्ते हैगे हैं, और फिर रूरल डेवलपमेंट बोर्ड वगैरह दे जड़े हैं वो जड़े बकाया खड़े सी वो दित्ते हैगे हैं। और तुसी देखो कि इस सरकार ने भ्रष्टाचार नू माफिया राज नू खत्म करके गुड्स एंड सर्विसेज टैक्स जड़ा GST 16.6% वधाता है, एक्साइज जड़ा 37% वधाता है, टैक्सेस ऑन व्हीकल्स जड़ा 13% वधाता है, और स्टैम्प्स एंड रजिस्ट्रेशन 28% वधाती हैगी है। और ये उदों कीता इन्होंने जबकि 37,000 नवीं नौकरियां दित्ती हैं, इन्ने की करीब कच्चे कामे पक्के किए हैं, 300 यूनिट करीब 95% परिवारों को हर महीने का फ्री दिता जा रहा है, सेहत इंफ्रास्ट्रक्चर से खर्च हो रहा है, सिक्ख्या के इंफ्रास्ट्रक्चर से खर्च हो रहा है। सो इस दे नाल नाल मुख्यमंत्री साहब ने बेनती की है कि RDF जिहड़ा करीब 5600 करोड़ पंजाब का खड़ा है उसके लिए तो मुख्यमंत्री साहब नूं मनाण ही मनाण, प्लस उन्होंने बेनती करन कि पंजाब वर्गी स्टेट नूं 5 साल का मोरेटोरियम देन ये जिहड़े कर्जे खड़े हैगे ताकि पंजाब जिहड़ा अपने वित्तीय संकट चो निकल सके। और मैं समझदा कि जिहड़ा ये पैसा हैगा चाहे केंद्र ने किसी भी स्टेट नूं दित्ता है, पंजाब जिहड़ा वो करीब पिछे जो डाटा आया सी 6वें 7वें नंबर ते खड़ा हैगा, ये देश के लोगों का पैसा है, देश के लोगों पर खर्च होया है, केंद्र नू जड़ा है इसनू कर्जे के रूप में नहीं देना चाहिए, इसनू राइट ऑफ कर देना चाहिए है, क्योंकि देश के लोगों का पैसा है, देश के लोगों पर ही खर्च होया, देश के लोगों ने ही इकट्ठा करके टैक्स के रूप में सरकार नू दिता है। सो केंद्र सरकार नू ये रवैया छड़ के जड़ा भी कर्जा स्टेट गवर्नमेंट्स के उत्ते खड़ा है उसनू माफ कर देना चाहिए, राइट ऑफ कर देना चाहिए। जी मल्होत्रा जी, तुसी केंद्र सरकार नूं कहा है कि उसनूं इह जिहड़े कर्जे है माफ कर देने चाहीदे आ, ते जिहड़ा पंजाब नूं दुबारा अपने नवें सिरे तों इसनूं अपने आप विच खड़ा कीता जाणा चाहीदा है। इस समय एक ब्रेक का समा हो रहा है, लैंदे आ एक ब्रेक। असीं अपने दर्शकों नूं इह गल वी दस्सदी है कि इह प्रोग्राम यूट्यूब ते फेसबुक ते नाल नाल निरंतर चलता रहिंदा है, उसनों भी देखा जा सकता है, तो जे कोई तुहानू गल चंगी लगती है तो तुसी प्रशंसा भी कर सकते हो, तुसी टिप्पणी भी कर सकते हो, जे तुहानू कोई गल कोई सुझाव हुंदा है वह भी तुसी दे सकते हो। लैने एक ब्रेक। चर्चा चर्चा ब्रेक तो बाद फिर हाजिर होंगे। मल्होत्रा जी ने कहा कि केंद्र सरकार को जिहड़े जिहड़े सूबे इस समय कर्जे दे विच फसे हुए ने उन्हां दी सहायता करनी चाहीदी है, ते पर आम आदमी पार्टी ये भी कहती है कि सहायता तो की जाए, नाल नाल जिहड़ा पेंडू विकास फंड जिहड़ा कि पंजाब का काफ़ी देर तो रोकिया होया वह भी मिलना चाहिए, इस गल करके उन्हां राजपाल नूं पत्र भी लिखता है। अशोक सरीन जी, तुहाडी केंद्र दे विच सरकार है, माफ कर दो। दर्शन जी पत्र लिखिया है अपने गवर्नर साहब नू, शुक्र है मैं कहना देरी से आए सही रास्ते पर तो आए, पर अज जिहड़ा है ये पत्र लिखिया है जिस तरह इन्होंने जवाब दिता है, ये जिहड़ा मुद्दा सी पंजाब दे लोकां दा कर्जे लैण लई कर्जे चीज तां क्लीयर हुई, कर्जा लाण लई कर्जा भी लिता जा रहा है, ते जिहड़े जिहड़े ये कहिंदे सीगे जिहड़ा इक इन्होंने कहा सी कि 50,000 करोड़ दा सरप्लस साडा बजट आएगा, एक तां इह गल डिफ्यूज हो गई, सच्चाई सामने आ गई कि जिहड़ा ये 50,000 रुपया बेनीफिट च जाण दी गल करदे सी कि बजट च दे विच 50,000 रेवेन्यू जिहड़ा सरकार दा वधेगा, तो कोई रेवेन्यू नहीं वधिया जिहड़ा 50,000 करोड़, ते इह कहिंदे आ जी 50,000 करोड़ नहीं असीं कर्जा लिता जी, ओह 10-47,000 है, इक गल कन्फर्म हो गई कि 95% जिहड़ी गल कही ओह सच्ची होई, 47,200 किन्ने 95%। फिर ओहदे विच जिहड़ा इन्हां ने इह गल्लां कहियां है कि असीं जी कर्जा इक इन्हों का रेत माफिया फेल माइनिंग पॉलिसी फेल होगी, इन्हों की वाइन पॉलिसी फेल होगी, ये जेडे GST गुड्स एक उदा तो GST कोसते हैं जो पंजाब के लोगों के जो परचेजिंग पावर वधनी है उदो GST वधनी है,
वो सरकार जिहड़ी भी होवे, ये नहीं कि अज चलो आम आदमी पार्टी की सरकार है या कांग्रेस की सरकार या बीजेपी की सरकार है, जदों लोगों की परचेजिंग पावर वधेगी उदों जीएसटी वधेगी। दैट मीनस कि पंजाब के अंदर हाँ पंजाब का रेवीन्यू असीं तां वधिया मंदे कोई इंडस्ट्री नवीं लगियां होंदियां पंजाब के अंदरों कारोबारी तो पलायन कर रहे हैं जी। और ये सिर्फ और सिर्फ असी इन्हां मैं इस चीज़ नूं चलो शुक्र है मुख्यमंत्री साहब ने जवाब दिता, पर मैं ये कहना चाहुंदा है कि जिहड़े ये काम कहिंदे आ आरडीएफ दा उहदे च सुप्रीम कोर्ट चले गए, ये जान तो बाद लिखदे पए है। चलो मैं कहना संवाद दे नाल हर समस्या का समाधान होंदा है, असी इस विश्वास दे नाल है, पर जिहड़े मुख्यमंत्री साहब ये जिहड़ी पॉलिटिक्स कर रहे हैं ना ਇਹ ਪੰਜਾਬ ਦੇ ਲੋਕਾਂ ਨੂੰ ਕਿਤੇ ਨਾ ਕਿਤੇ ਪਿੱਛੇ ਧਕੇਲ ਰਹੀ ਹੈ। ਪੰਜਾਬ ਦੇ ਕੇਂਦਰ ਦੀਆਂ ਮਿਨਿਸਟਰੀਆਂ ਕਾਂਗਰਸ ਦੀ ਸਰਕਾਰ ਸੀ, ਨਵਜੋਤ ਸਿੰਘ ਸਿੱਧੂ ਜੀ ਮਿਨਿਸਟਰ ਸੀ, ਉਹ ਇੱਕ ਵੈਲ ਪਲੈਨਡ ਏਜੰਡਾ ਹੁੰਦਾ ਹੈ, ਇੱਕ ਇੱਕ ਸਾਰਾ ਸਾਈਕਲ ਬਣਿਆ ਹੋਇਆ ਕੰਮ ਕਰਨ ਦਾ, ਫੰਡਸ ਲਿਆਉਣ ਦਾ, ਫੰਡਸ ਦੀ ਪ੍ਰੋਵੀਜ਼ਨ ਦਾ, ਉਹਨੂੰ ਸੈਟਲ ਕਰਨ ਦਾ। ਉਹਨਾਂ ਨੇ ਉਹ ਸਿਸਟਮ ਨੂੰ ਅਡੋਪਟ ਕੀਤਾ ਸੀ ਤਾਂ ਕੇਂਦਰ ਦੀ ਸਰਕਾਰ ਚੋਂ 200 ਕਰੋੜ ਰੁਪਇਆ ਸ਼ਾਇਦ ਸਿੱਖਾਂ ਵਾਲੀ ਜੇ ਬੈਠੇ ਹੈ 200 ਕਰੋੜ ਰੁਪਇਆ ਲੈ ਕੇ ਆਏ ਸੀਗੇ। ਸਾਡੇ ਮੰਤਰੀ ਤਾਂ ਉੱਥੇ ਜਾਂਦੇ ਬਾਅਦ ਚ ਕੋਸ ਦੇ ਪਹਿਲਾਂ ਇੱਥੇ ਕਹਿ ਦਿੰਦੇ ਸਾਨੂੰ ਪੈਸਿਆਂ ਦੀ ਲੋੜ ਹੀ ਨਹੀਂ ਜੀ, ਸਾਡਾ ਖਜ਼ਾਨਾ ਤਾਂ ਭਰਿਆ ਪਿਆ ਹੈ ਜੀ। ਤੇ ਫਿਰ ਦੂਜੇ ਪਾਸੇ ਜਦੋਂ ਸੱਚਾਈ ਸਾਹਮਣੇ ਆਉਂਦੀ ਹੈ ਉਦੋਂ ਦੂਸਰਾ ਮੰਤਰੀ ਕਹਿ ਦਿੰਦਾ ਜੀ ਸਾਨੂੰ ਕੇਂਦਰ ਸਰਕਾਰ ਪੈਸੇ ਦੇਵੇ। ਇਹੀ ਹਾਲ ਦਿੱਲੀ 'ਚ ਹੈ, ਇਹੀ ਹਾਲ ਪੰਜਾਬ 'ਚ ਸੀ। ਫਿਰ ਵੀ ਅਸੀਂ ਇਹਨਾਂ ਨੂੰ ਨਿਵੇਦਨ ਕਰਾਂਗੇ, ਹੱਲੇ ਵੀ ਡੁੱਲੇ ਮੇਰਾ ਦਾ ਕੁਛ ਨਹੀਂ ਵਿਗੜਿਆ, ਪੰਜਾਬ ਦੇ ਲੋਕਾਂ ਦੀਆਂ ਸੁਰੱਖਿਆ ਸੁਵਿਧਾ ਅਸਲੀਅਤ ਨਹੀਂ ਹਾਲੇ ਬੈਨੀਫਿਟ 'ਚ ਜਾ ਰਿਹਾ। ਉਹਨੂੰ ਐਡਮਿਟ ਕਰੋ ਕਿ ਹਾਲੇ ਜਿਹੜਾ ਬਜਟ ਹੈ ਉਹ ਸਰਪਲਸ ਨਹੀਂ ਜਾ ਰਿਹਾ, ਬਜਾਏ ਕੋਸਣ ਦੇ ਜੀ ਇਹ ਕਾਂਗਰਸ ਨੇ ਕਰਜ਼ਾ ਲਿਆ ਜੀ, ਇਹ ਅਕਾਲੀ ਦਲ ਨੇ ਕਰਜ਼ਾ ਲਿਆ ਲੋਕਾਂ ਜਿਸ ਸਪੀਡ ਨਾਲ, ਇੱਕ ਮਿੰਟ ਦਰਸ਼ਨ ਜੀ ਜਿਸ ਸਪੀਡ ਨਾਲ 40,000 ਰੁਪਇਆ 47,000 ਇਹ ਮੰਨ ਗਏ ਤੇ ਇੱਕ 1.5 ਸਾਲ 'ਚ ਚਲੇ ਗਿਆ, 5 ਸਾਲਾਂ 'ਚ ਉਹ 2 ਲੱਖ ਦੇ ਕਰੋੜ ਦੇ ਨਜ਼ਦੀਕ ਚਲੇ ਜਾਣਾ, ਤੇ ਅਸੀਂ ਕਿੱਥੇ ਜਾਵਾਂਗੇ। ਠੀਕ ਹੈ ਮਾੜੂ ਜੀ, ਜਿਵੇਂ ਅੱਜ ਮੁੱਖ ਮੰਤਰੀ ਨੇ ਰਾਜਪਾਲ ਉਹਨਾਂ ਨੂੰ ਪੱਤਰ ਵੀ ਲਿਖਿਆ, ਉਹਦੇ ਵਿੱਚ ਇਹ ਗੱਲ ਕਹੀ ਹੈ ਕਿ 47,000 ਕਰੋੜ ਰੁਪਏ ਦਾ ਕਰਜ਼ਾ ਲਿੱਤਾ ਗਿਆ। ਤਰੀਨ ਸਾਹਿਬ ਕਹਿੰਦੇ ਆ ਜੇਕਰ ਇਹ 1.5 ਸਾਲ ਦੇ ਵਿੱਚ ਇੰਨਾ ਕਰਜ਼ਾ ਲੈ ਲਿਆ ਤਾਂ 5 ਸਾਲਾਂ ਦਾ ਵਿੱਚ ਤਾਂ ਇਹ ਪਤਾ ਨਹੀਂ ਕਿੱਡੀ ਵੱਡੀ ਰਕਮ ਹੋ ਜੂਗੀ, ਕਿਉਂਕਿ ਲੋੜਾਂ ਹੋਰ ਵੀ ਜ਼ਿਆਦਾ ਵਧਣਗੀਆਂ ਤੇ ਕਰਜ਼ੇ ਹੋਰ ਵੀ ਜ਼ਿਆਦਾ ਵਧਣਗੇ। ਤੁਹਾਡੀ ਕੀ ਪ੍ਰਤੀਕਿਰਿਆ ਇਸ ਸੰਬੰਧ? ਦਰਸ਼ਕ ਜੀ ਦੇਖੋ, ਅੱਜ ਮਲਹੋਤਰਾ ਜੀ ਦੀ ਦੀਆਂ ਦੋ ਗੱਲਾਂ ਮੈਨੂੰ ਠੀਕ ਲੱਗੀਆਂ। ਇੱਕ ਤਾਂ ਇਹਨਾਂ ਨੇ ਜਿਹੜੀ ਡਿਮਾਂਡ ਕੀਤੀ ਸੈਂਟਰ ਦੀ ਗੌਰਮੈਂਟ ਤੋਂ ਕਿ ਉਹਨਾਂ ਨੂੰ ਜਿਹੜਾ ਕਰਜ਼ਾ ਕੁਝ ਨਾ ਕੁਝ ਮਾਫ਼ ਕਰ ਦੇਣਾ ਚਾਹੀਦਾ ਵਿੱਚੋਂ, ਔਰ ਦੂਸਰੀ ਗੱਲ ਜਿਹੜੀ ਇਹਨਾਂ ਨੇ ਕਹੀ ਬਈ ਸਾਡਾ ਆਰਡੀਐਫ ਜਿਹੜਾ ਪੰਜਾਬ ਦਾ ਉਹ ਮਿਲਣਾ ਚਾਹੀਦਾ ਪੰਜਾਬ ਨੂੰ। ਇਸ ਗੱਲ ਨਾਲ ਅਸੀਂ ਵੀ ਸਹਿਮਤ ਹਾਂ ਕਿ ਜਿਹੜਾ ਪੰਜਾਬ ਦਾ ਪੈਸਾ ਉਹ ਪੰਜਾਬ ਨੂੰ ਮਿਲਣਾ ਚਾਹੀਦਾ, ਪਰੰਤੂ ਦੂਸਰੀ ਗੱਲ ਦੂਸਰੇ ਪਾਸੇ ਕਰੀਏ, ਜੋ ਮੁੱਖ ਮੰਤਰੀ ਸਾਹਿਬ ਦਾ ਰਵੱਈਆ ਰਿਹਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਉਹ ਠੀਕ ਨਹੀਂ ਰਿਹਾ। ਗਵਰਨਰ ਸਾਹਿਬ ਇੱਕ ਸੰਵਿਧਾਨਕ ਅਹੁਦੇ ਤੇ ਬੈਠੇ ਆ, ਅਗਰ ਉਹਨਾਂ ਨੇ ਕੋਈ ਸਵਾਲ ਪੁੱਛੇ ਆ, ਹੋਰ ਵੀ ਬੜੇ ਪੁੱਛੇ ਉਹਨਾਂ ਨੇ, 5-4 ਸਵਾਲ ਪਹਿਲਾਂ ਵੀ ਪੁੱਛੇ ਸੀ, ਉਹਨਾਂ ਦੇ ਮਤਲਬ ਰਵੱਈਆ ਜਿਹੜਾ ਭਗਵੰਤ ਮਾਨ ਔਰ ਇਹਨਾਂ ਦੇ ਸਾਰੇ ਬੁਲਾਰਿਆਂ ਦਾ, ਇੱਥੋਂ ਤੱਕ ਇਹਨਾਂ ਦੇ ਬੁਲਾਰੇ ਪਾਪਿਟ ਸ਼ਬਦ ਵੀ ਵਰਤਦੇ ਰਹੇ ਆ ਗਵਰਨਰ ਵਾਸਤੇ, ਜਿਹੜਾ ਕਿ ਨਹੀਂ ਵਰਤਣਾ ਚਾਹੀਦਾ। ਉਹ ਫਿਰ ਉੱਥੇ ਆ ਗਈ ਨਾ ਗੱਲ, ਉਹ ਕਹਿੰਦੇ ਤੇਰੇ ਯਾਰ ਨੂੰ ਦੱਬਣ ਨੂੰ ਫਿਰ ਇਹ ਦੱਬਦਾ ਕਿੱਥੇ, ਫਿਰ ਅੱਜ ਕਿਉਂ ਦੱਬ ਗਿਆ? ਅੱਜ ਵੀ ਮਾਰਦਾ ਵੜਕ ਵੀ ਸਾਨੂੰ ਤੁਹਾਡੀ ਲੋੜ ਨਹੀਂ ਹੈ, ਮੈਂ ਜਵਾਬ ਨਹੀਂ ਦਿੰਦਾ, ਫਿਰ ਅੱਜ ਕਿਉਂ ਨਹੀਂ ਮਾਰੀ ਵੜਕ, ਅੱਜ ਕਿਵੇਂ ਪੋਲਾ ਪੈ ਗਿਆ? ਸੋ ਇਹ ਚੀਜ਼ਾਂ ਜਿਹੜੀਆਂ ਕੰਟਰੋਵਰਸ਼ੀਅਲ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਪੰਜਾਬ ਦੀ ਸਰਕਾਰ ਨੇ ਮਿਲ ਕੇ ਚੱਲਣਾ ਹੁੰਦਾ ਹੈ ਗਵਰਨਰ ਦੇ ਨਾਲ, ਗਵਰਨਰ ਨੇ ਸਰਕਾਰ ਨੂੰ ਜਿਹੜਾ ਹੈਗਾ ਉਹ ਸਾਰਾ ਉਹਦਾ ਚੈੱਕ ਆਊਟ ਰੱਖਣਾ ਹੁੰਦਾ ਹੈ। ਦੂਜੀ ਗੱਲ ਹੁਣ ਗੱਲ ਕਰ ਲਈਏ ਕਰਜ਼ੇ ਦੀ। ਦੇਖੋ ਇੱਕ ਗੱਲ ਤਾਂ ਐਡਮਿਸ਼ਨ ਹੋ ਗਈ ਕਿ 47,000 ਕਰੋੜ ਰੁਪਇਆ ਕਰਜ਼ਾ ਇਹਨਾਂ ਨੇ ਲਿਆ, ਦੂਜੀ ਗੱਲ ਇਹ ਕਲੀਅਰ ਹੋ ਗਈ, ਆਪ ਹੀ ਇਹਨਾਂ ਨੇ ਕਿਹਾ 27,000 ਰੁਪਇਆ ਅਸੀਂ ਵਿਆਜ ਦੇਤਾ। ਦੇਖੋ ਕਰਜ਼ੇ ਦਾ ਵਿਆਜ ਮੋੜਨ ਵਾਸਤੇ 47,000 ਕਰੋੜ ਰੁਪਇਆ ਜਿਹੜਾ ਕਰਜ਼ਾ ਲਿਆ, ਫਿਰ ਇਹਨਾਂ ਨੇ ਕਿਹਾ ਜੀ ਪਹਿਲਾਂ ਵਾਲੀਆਂ ਸਰਕਾਰਾਂ ਨੇ ਜਿਹੜਾ ਚੜਾਇਆ ਸੀ ਅਸੀਂ ਉਹ ਭੁਗਤ ਰਹੇ ਹਾਂ। ਮੈਂ ਇੱਕ ਗੱਲ ਮਲਹੋਤਰਾ ਸਾਹਿਬ ਨੂੰ ਪੁੱਛਣੀ ਚਾਹਾਂਗਾ, ਅੱਜ ਅਰਵਿੰਦ ਕੇਜਰੀਵਾਲ ਜਦੋਂ ਪਟਿਆਲੇ ਆਏ ਆ ਉਹ ਆਪਣੇ ਭਾਸ਼ਣ ਦੇ ਵਿੱਚ ਕਹਿ ਗਏ ਪੰਜਾਬ ਕੇ ਪਾਸ ਬਹੁਤ ਪੈਸਾ ਹੈ, ਉਹ ਪੈਸਾ ਕਿੱਥੇ ਹੈ? ਜਾਂ ਉਸ ਪੈਸੇ ਦੀ ਗੱਲ ਕਰਦੇ ਕਿ ਮੈਂ 24,000 ਕਰੋੜ 34,000 ਕਰੋੜ ਰੁਪਇਆ ਤੋਂ ਮਾਈਨਿੰਗ ਸੇ ਐਕਸਾਈਜ਼ ਪਾਲਿਸੀ ਸੇ 20,000-54,000 ਕਰੋੜ ਰੁਪਇਆ ਮੇਰੀ ਜੇਬ ਮੇ ਪੜਾ ਹੈ, ਕੀ ਉਹ ਅਰਵਿੰਦ ਕੇਜਰੀਵਾਲ ਦੀ ਜੇਬ 'ਚ ਚਲਾ ਗਿਆ? ਕੀ ਤੁਸੀਂ ਉਹਦੇ ਜਹਾਜ਼ਾਂ ਦੇ ਖਰਚੇ ਜੋ ਹੁਣ ਤੁਸੀਂ ਕਰ ਰਹੇ ਹੋ, ਉਹਨਾਂ ਨੂੰ ਟੂਰ ਐਂਡ ਟਰੈਵਲ ਦੀ ਜਿਹੜੀ ਏਜੰਸੀ ਤੁਸੀਂ ਖੋਲ੍ਹੀ ਆ ਕੇਜਰੀਵਾਲ ਵਾਸਤੇ ਉਹਨੂੰ ਚਲਾਉਣ ਦਾ ਖਰਚਾ ਕਰ ਰਹੇ ਹੋ? ਐਡਵਰਟਾਈਜ਼ਮੈਂਟ ਆਮ ਆਦਮੀ ਪਾਰਟੀ ਨੂੰ ਕਰਨ ਵਾਸਤੇ
ਸੋ ਇਹ ਚੀਜ਼ਾਂ ਜਿਹੜੇ ਅੱਜ ਇਹਨਾਂ ਨੇ ਅੰਕੜੇ ਪੇਸ਼ ਕੀਤੇ ਆ ਇਹੋ ਜਿਹੇ ਅੰਕੜੇ ਜਿਹੜੇ ਝੂਠੇ ਅੰਕੜੇ ਆ ਇਹਨਾਂ ਦੇ ਜਿਹੜੇ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਉਹ ਪਹਿਲਾਂ ਵੀ ਇੱਕ ਵਾਰੀ ਪੇਸ਼ ਕਰ ਚੁੱਕੇ ਆ ਸੋ ਇਹ ਜਿਹੜੀ ਗੱਲ ਪਰੰਤੂ ਇੱਕ ਗੱਲ ਮੈਨੂੰ ਕਲੀਅਰ ਕਰ ਦੇਣ ਮਲਹੋਤਰਾ ਜੀ ਅੱਜ ਕਿ ਜਿਹੜਾ 47,000 ਕਰੋੜ ਰੁਪਇਆ ਇਹਨਾਂ ਨੇ ਕਰਜ਼ਾ ਲਿਆ ਇਹ ਕਹਿੰਦੇ ਵਿਆਜ ਦਿੱਤਾ ਉਹ ਵਿਆਜ ਦਿੱਤਾ ਜਿਹੜਾ ਮੂਲ ਕਰਜ਼ਾ ਖੜਾ ਹੋਇਆ ਹੈ ਕਿ ਉਹ ਜਿਹੜਾ 47,000 ਕਰੋੜ ਉਹ ਤਾਂ ਐਡ ਹੋ ਗਿਆ ਨਾ ਕਰਜ਼ੇ ਦੇ ਵਿੱਚ ਉਹ ਕਰਜ਼ਾ ਤਾਂ ਹੋਰ ਵੱਧ ਗਿਆ ਤੁਸੀਂ ਜਿਹੜੀ ਇੱਕ ਹੋਰ ਗੱਲ ਇਹਨਾਂ ਨੇ ਕਿ ਰੈਵਨਿਊ ਕਹਿੰਦੇ ਸਾਡਾ ਵੱਧ ਗਿਆ ਦੇਖੋ ਮਲਹੋਤਰਾ ਸਾਹਿਬ ਨੂੰ ਮੇਰੀ ਬੇਨਤੀ ਹੈ ਐਨਓਸੀਆਂ ਦੀ ਪ੍ਰੋਬਲਮ ਕਰਕੇ ਸਾਰੀਆਂ ਰਜਿਸਟਰੀਆਂ ਜਿਹੜੀਆਂ ਹੈਗੀਆਂ ਸਾਰੇ ਜਿੰਨੀਆਂ ਤਹਿਸੀਲ ਕੰਪਲੈਕਸ ਹੈਗੇ ਆ ਉੱਥੇ ਬੰਦ ਪਈਆਂ ਤੁਸੀਂ ਉਹ ਰੈਵਨਿਊ ਤੁਹਾਡੇ ਕੋਲੇ ਆਇਆ ਕਿੱਥੋਂ ਹੈ ਹੈਰਾਨੀ ਦੀ ਤਾਂ ਇਹ ਗੱਲ ਹੈ ਐਕਸਾਈਜ਼ ਪਾਲਿਸੀ ਦੇ ਵਿੱਚ ਤੁਹਾਡਾ ਘੁਟਾਲਾ ਹੈ ਸੀਬੀਆਈ ਦੀ ਉਹਦੇ ਵਿੱਚ ਜਾਂਚ ਚੱਲੀ ਜਾਂਦੀ ਆ ਉਹਦੇ ਵਿੱਚ ਜਿਹੜਾ ਹੈਗਾ ਤੁਸੀਂ ਉਹ ਪੈਸਾ ਜਿਹੜਾ ਤੁਹਾਡੇ ਲੀਡਰਾਂ ਨੇ ਜਿਹੜਾ ਉਹ ਇੱਕ ਜੇਲ੍ਹ ਦੇ ਵਿੱਚ ਬੈਠਾ ਮਨੀਸ਼ ਸਿਸੋਦੀਆ ਤੇ ਅੱਗੇ ਪਾਲਿਸੀ ਜਿਹੜੀ ਚੱਲਦੀ ਪਈ ਹੈ ਜਾਂਚ ਚੱਲਦੀ ਪਈ ਆ ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਗੱਲਾਂ ਨਾ ਇਹ ਕਰਨ ਪੰਜਾਬ ਦੇ ਹੱਕ ਹਕੂਕ ਦੀ ਗੱਲ ਕਰਨ ਪੰਜਾਬ ਦੇ ਲੋਕਾਂ ਦੇ ਭਲੇ ਦੀ ਗੱਲ ਕਰਨ ਇਹ ਝੂਠ ਨਾ ਬੋਲਣ ਝੂਠ ਬੋਲ ਬੋਲ ਕੇ ਬਾਹਲਾ ਚਿਰ ਨਹੀਂ ਡੰਗ ਟੱਪਦਾ ਇਹਦਾ ਮਤਲਬ ਤਾਂ ਇਹ ਹੋਇਆ ਨਾ ਕਿ ਕਰਜ਼ਾ ਲੈ ਕੇ ਸਰਕਾਰ ਦੂਜੀ ਗੱਲ ਸਰੀਨ ਸਾਹਿਬ ਦੀ ਲੈਟ ਮੀ ਫਰੀ ਫਰੀ ਸਰੀਨ ਸਾਹਿਬ ਦੀ ਗੱਲ ਸਹੀ ਹੈ ਅਗਰ ਤੁਸੀਂ 47,000 ਕਰੋੜ ਰੁਪਏ ਇੰਨੇ ਸਮੇਂ ਦੇ ਵਿੱਚ ਹੀ ਕਰਜ਼ਾ ਲੈ ਲੈ ਇਹ ਤਾਂ ਫਿਰ ਅੱਗੇ 2,00,000 ਕਰੋੜ ਤੇ ਜਾਊਗੀ ਗੱਲ ਤੁਹਾਡੀ ਸਰਕਾਰ ਦੇ ਵਿੱਚ ਇਹਨਾਂ ਦਾ ਫਿਰ 70 ਸਾਲਾਂ 'ਚ ਜਿਵੇਂ ਤੁਸੀਂ ਕਹਿੰਦੇ ਹੋ 70 ਸਾਲਾਂ ਦੇ ਵਿੱਚ ਨਹੀਂ ਚੜਿਆ ਜਿੰਨਾ ਤੁਸੀਂ ਆਪਣੀ 5 ਸਾਲ ਦੀ ਸਰਕਾਰ 'ਚ ਚੜਾ ਦੇਣਾ ਸੋ ਇਹ ਚੀਜ਼ਾਂ ਜਿਹੜੀਆਂ ਨੌਕਰੀਆਂ ਕਹਿੰਦੇ ਆਏ ਅਸੀਂ ਨੌਕਰੀਆਂ ਦੇਤੀਆਂ ਜੀ 37,000 ਨੌਕਰੀਆਂ ਦੇਤੀਆਂ ਅੱਜ ਵੀ ਧਰਨੇ ਤੇ ਮਾਸਟਰ ਬੈਠੇ ਆ ਸਾਰੇ ਇੰਪਲੋਈ ਧਰਨੇ ਤੇ ਬੈਠੇ ਆ ਪੰਜਾਬ ਰੋਡਵੇਜ ਦੀਆਂ ਜਿਹੜੀਆਂ 12-1300 ਬੱਸਾਂ ਇਹ ਉੱਥੇ ਲੈ ਕੇ ਗਏ ਆ ਉਹਨਾਂ ਪੰਜਾਬ ਰੋਡਵੇਜ ਦੇ ਖਾਤੇ 'ਚ ਪੰਜਾਬ ਸਰਕਾਰ ਨੇ ਕਿੰਨੇ ਪੈਸੇ ਪਾਏ ਕਿੰਨਾ ਲਾਸ ਹੋਇਆ ਉਹਨਾਂ ਨੂੰ ਉਹਦਾ ਵੀ ਹਿਸਾਬ ਕਿਤਾਬ ਦੇ ਦੇਣ ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਿਰਫ ਦ੍ਰੇਸ਼ੀਆਂ ਕਰਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਨਾ ਕਰੋ ਹਕੀਕਤ ਉਦੋਂ ਜਾਣੂ ਗਾ ਮਲਹੋਤਰਾ ਸਾਹਿਬ ਤੁਹਾਡੀ ਸਰਕਾਰ ਹੈ ਤੁਹਾਡੀ ਸਰਕਾਰ ਜਵਾਬਦੇਹ ਆ ਠੀਕ ਹੈ ਮਠਾੜੂ ਜੀ ਜਸਵਿੰਦਰ ਸਿੱਖਾਵਾਲ ਜੀ ਜਿਹੜਾ ਤੁਸੀਂ ਜਿਹੜਾ ਅੱਜ ਰਾਜਪਾਲ ਸਾਹਿਬ ਜੀ ਨੂੰ ਜਿਹੜੇ ਪੱਤਰ ਲਿਖਿਆ ਉਹਦੇ ਵਿੱਚ ਇਹ ਗੱਲ ਕਹੀ ਆ ਵੀ 47,000 ਕਰੋੜ ਰੁਪਏ ਦਾ ਕਰਜ਼ਾ ਲਿਆ ਉਹਦੇ ਵਿੱਚੋਂ 57% ਜਿਹੜਾ ਹੈਗਾ ਪੈਸਾ ਸਿਰਫ ਤੇ ਸਿਰਫ ਵਿਆਜ ਲਾਉਣ ਵਿੱਚ ਲਾ ਦਿੱਤਾ ਉਹਦੇ ਵਿੱਚ ਉਹਨਾਂ ਨੇ ਦੋਸ਼ੀ ਠਹਿਰਾਇਆ ਆਮ ਜਿਹੜਾ ਹੈਗਾ ਅਕਾਲੀ ਸਰਕਾਰ ਨੂੰ ਤੇ ਕਾਂਗਰਸ ਸਰਕਾਰ ਨੂੰ ਵੀ ਜਿਹੜੀ ਪਿਛਲੀਆਂ ਸਰਕਾਰਾਂ ਨੇ ਕਰਜ਼ੇ ਲਏ ਸੀਗੇ ਉਸਦਾ ਹੀ ਵਿਆਜ ਦਿੱਤਾ ਗਿਆ ਜਸਵਿੰਦਰ ਜੀ ਦਰਸ਼ਕ ਜੀ ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਦੱਸਣੀ ਚਾਹੁੰਦਾ ਹਾਂ ਕਿ ਜਦੋਂ ਸਾਡਾ ਸੰਵਿਧਾਨ ਪੇਸ਼ ਹੋਇਆ ਸੀ ਨਾ ਪਾਰਲੀਮੈਂਟ ਦੇ ਵਿੱਚ ਉਦੋਂ ਭੀਮ ਰਾਓ ਅੰਬੇਦਕਰ ਜੀ ਨੇ ਇੱਕ ਗੱਲ ਕਹੀ ਸੀ ਉਹ ਕਹਿੰਦੇ ਵੀ ਅੱਜ ਤੋਂ ਬਾਅਦ ਜੇ ਕੋਈ ਪਿਛਲੀਆਂ ਸਰਕਾਰਾਂ ਨੂੰ ਦੋਸ਼ ਦੇਊਗਾ ਤੇ ਇੱਕ ਤੋਂ ਵੱਡਾ ਬੇਵਕੂਫ ਕੋਈ ਨਹੀਂ ਮੈਂ ਉਹਨਾਂ ਦੀ ਇੱਕ ਇਹ ਗੱਲ ਇੱਥੇ ਪੇਸ਼ ਕਰਨਾ ਦੂਜਾ ਮੈਂ ਇਹਨਾਂ ਦੀ ਜਿਹੜੀ ਹੈ ਮਲਹੋਤਰਾ ਸਾਹਿਬ ਤੇ ਕੇਜਰੀਵਾਲ ਮੈਂ ਇਹਨਾਂ ਦੀ ਝੂਠ ਬੋਲਣ ਦਾ ਜਿਹੜਾ ਕੌਨਫੀਡੈਂਸ ਆ ਉਹਦੀ ਤਾਰੀਫ ਕਰਨਾ ਚਾਹੂੰਗਾ ਅੱਜ ਦਰਸ਼ਕਾਂ ਦੇ ਸਾਹਮਣੇ ਤੇ ਮਲਹੋਤਰਾ ਸਾਹਿਬ ਨੇ ਕਹਿ ਤਾ 95% ਦੇ ਬਿੱਲ ਮਾਫ 195 ਕਹਿ ਦਿਓ ਹੋਰ ਥੋੜਾ ਜਿਹਾ ਵੱਧ ਜੇ ਗੱਲ ਝੂਠ ਮਾਰਨ ਦੇ ਵਿੱਚ ਐਡੇ ਮਾਹਰ ਹੈ ਸਾਡਾ ਇੱਥੇ ਧਰਨਾ ਸੀਗਾ ਜੀ ਫਿਰੋਜ਼ਪੁਰ ਉੱਥੇ ਗਰੀਬ ਬੰਦੇ ਲੈ ਕੇ ਆਏ ਬਿੱਲ ਜਿਨ੍ਹਾਂ ਦਾ 50,000 ਰੁਪਇਆ ਬਿੱਲ ਆਇਆ ਗਰੀਬ ਲੋਕ ਦਿਹਾੜੀਦਾਰ ਉਹ ਕਿੱਥੇ 95% ਤੇ ਕਿੱਥੇ ਕਰਦੇ ਉਹ ਬਿੱਲ ਮਾਫ ਹੋ ਗਏ ਝੂਠ ਮਾਰ ਜਾਂਦੇ ਕੇਜਰੀਵਾਲ ਨਾਲ ਝੂਠ ਮਾਰ ਕੇ ਗਏ ਕਹਾਂ ਸੇ ਆ ਗਿਆ ਇਤਨਾ ਪੈਸਾ ਆ ਗਿਆ ਪਹਿਲੇ ਵਾਲੀ ਕੌਮੀ ਨੀਅਤ ਮੇਂ ਫਰਕ ਥਾ ਖਜ਼ਾਨਾ ਖਾਲੀ ਬੋਲਤੇ ਥੇ ਅਭੀ ਖਜ਼ਾਨਾ ਕੈਸੇ ਭਰ ਗਿਆ ਉਹ ਕੱਲ ਦੀ ਉਹ ਗੱਲ ਖਜ਼ਾਨਾ ਭਰਨ ਵਾਲੀ ਗੱਲ ਕਰੀ ਜਾਂਦੇ ਸੀ ਅੱਜ ਕਰਜ਼ੇ ਦੀ ਗੱਲ ਕਰੀ ਜਾਂਦੇ ਦੂਜੀ ਜਿਹੜੀ ਸੀਰੀਅਸ ਗੱਲ ਸਮਝਣ ਵਾਲੀ ਹੈ ਜਿਹੜੀ ਸਰਕਾਰ ਪੱਧਰ ਚੱਲਦਾ ਹੀ ਰਹਿੰਦਾ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਲਿਖੂਗਾ ਮੁੱਖ ਮੰਤਰੀ ਸਾਹਿਬ ਗੁਰਮਿਤ ਸਾਹਿਬ ਨੂੰ ਲਿਖਣਗੇ ਉਹਨੂੰ ਪਬਲਿਕ ਡੋਮੇਨ ਦੇ ਵਿੱਚ ਲਿਆਉਣ ਦੀ ਕੀ ਜ਼ਰੂਰਤ ਹੈ ਹਰੇਕ ਗੱਲ ਨੂੰ ਇਹਨਾਂ ਨੂੰ ਹੋਰ ਕੰਮ ਵਧੇਰੇ ਕਰਨ ਵਾਸਤੇ ਹੋਰ ਕੰਮ ਕਰ ਲੈਣ ਲੋਕਾਂ ਦੇ ਕੰਮ ਤਾਂ ਬਹੁਤ ਕਰਨ ਵਾਲੇ ਪਏ ਆ ਅਸਲ ਦੇ ਵਿੱਚ ਇਹ ਸਿਰਫ ਤੇ ਸਿਰਫ ਡਰਾਮੇਬਾਜ਼ੀਆਂ ਤੋਂ ਬਿਨਾਂ ਇਹਨਾਂ ਕੋਲ ਹੈ ਕੁਛ ਨਹੀਂ ਤੇ ਅੰਕ ਖੇਡਦੇ ਆ ਅੰਕੜਾ ਨਿਕਦੇ ਜਿਹੜਾ ਸੱਤ ਸੌ ਕਰੋੜ ਰੁਪਇਆ ਐਡਵਰਟਾਈਜ਼ਮੈਂਟ ਵਾਲਾ ਉਹਦਾ ਹਿਸਾਬ ਕਿਤਾਬ ਦਿੱਤਾ ਇਹਨਾਂ ਨੇ ਨਹੀਂ ਦਿੱਤਾ ਮੈਨੂੰ ਪਤਾ ਇਸ ਗੱਲ ਦਾ ਫਿਰ 5 ਕਰੋੜ ਰੁਪਇਆ ਉਹਦੇ ਲਾਤਾ ਤੇ 10-12 ਕਰੋੜ ਰੁਪਇਆ ਉਹਦਾ ਹਿਸਾਬ ਦਿੱਤਾ ਵਿੱਚ ਨਹੀਂ ਦਿੱਤਾ ਤੇ ਬਾਅਦ ਦੇਖੋ ਦਰਸ਼ਕ ਜੀ ਜਿਹੜੀਆਂ ਪੰਜਾਬ ਸਰਕਾਰ ਦੀਆਂ ਨੀਤੀਆਂ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮ ਉਹ ਪਬਲਿਕ ਨੂੰ ਦੱਸਣੇ ਜ਼ਰੂਰੀ ਹੁੰਦੇ ਆ ਉਹ ਪੰਜਾਬੀ ਦੇ ਜਿਹੜੇ ਅਖਬਾਰ ਹੈ ਜਾਂ ਜਿਹੜੇ ਪੰਜਾਬੀ ਦੇ ਚੈਨਲ ਹੈ ਉਹਨਾਂ ਨੂੰ ਦਿੱਤੇ ਜਾਣੇ ਤਾਂ ਗੱਲ ਸਮਝ ਪੈਂਦੀ ਹੈ ਤੇ ਜੇ ਉੜੀਆ ਵਾਲਿਆਂ ਨੂੰ ਦੇਣ ਕੰਨੜ ਵਾਲਿਆਂ ਨੂੰ ਦੇਣ ਤਾਮਿਲ ਵਾਲਿਆਂ ਨੂੰ ਦੇਣ ਗੁਜਰਾਤੀ ਠੀਕ ਹੈ ਠੀਕ ਹੈ ਜਸਵਿੰਦਰ ਜੀ
सवाल खड़े ने आप मल्होत्रा जी तो जवाब लेते हैं। मल्होत्रा जी तुसी सारिया ही पार्टियां जिद अकाली भारतीय जनता पार्टी कांग्रेस की तुसी गलबात सुनी है, उन्होंने कई सवाल खड़े किए हैं, उस बारे तुसी की कहना चाहोगे? दर्शन जी, इस पूरे लैटर नूं जे आपां ध्यान नाल पढ़ीए तां इस च कली कली लाइन जिहड़ी है उह चीख चीख के कह रही है कि सारा जिहड़ा कर्जा है पुराने जिहड़े अकालियां कांग्रसियां भाजपाईयां दीआं सरकारां दे समें जिहड़े कर्जे लिते गए और जिहड़े बकाया नहीं दिते गए, जिवें कि ठीक है कर्जा 3.5 लाख करोड़ दा तां कर्जा जिहड़ा इहनां लिता सो लिता, उस तों इलावा पनसप दा जिहड़ा देणा सीगा 350 करोड़, पंजाब स्टेट कोऑपरेटिव बैंक दा जिहड़ा देणा सी, आरडीएफ दा जिहड़ा देणा सी, पावर सबसिडी जिहड़ी देणी सी, होर गन्ने दे किसानां दा जिहड़ा देणा सी, होर सेंट्रल स्कीमां दा जिहड़ा देणा सी, ਉਹ ਵੀ ਇੰਨਾ ਨਿਕੰਮਿਆਂ ਨੇ ਭ੍ਰਿਸ਼ਟਾਚਾਰੀਆਂ ਨੇ ਨਹੀਂ ਦਿੱਤਾ ਹੋਇਆ ਸੀ, ਉਹ ਵੀ ਐਡੀਸ਼ਨਲ ਕਰਜ਼ਾ ਪੰਜਾਬ ਦੇ ਸਿਰ ਤੇ ਖੜਾ ਸੀ, ਔਰ ਇਹਨਾਂ ਦੇ ਕੁਕਰਮਾਂ ਦੀ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਸਰਕਾਰ ਨੇ ਲੈਂਦੇ ਹੋਏ ਉਹ ਸਾਰੇ ਲੋਨ ਨੂੰ ਰੀਸਟ੍ਰਕਚਰ ਕੀਤਾ ਹੈ, ਕਿਉਂਕਿ ਜਿਹੜਾ ਪਹਿਲਾਂ ਬਕਾਇਆ ਦੇਣਾ ਸੀਗਾ ਅਦਾਰਿਆਂ ਦਾ ਉਹ ਚੁਕਾਇਆ ਹੈਗਾ, ਤਾਂ ਕਿ ਸਰਕਾਰ ਦੇ ਉੱਤੇ ਜਿਹੜਾ ਦੂਜੇ ਅਦਾਰੇ ਜਿਹੜੇ ਨੇ ਜਿਹੜੇ ਲੋਕਾਂ ਲਈ ਕੰਮ ਕਰ ਰਹੇ ਨੇ ਉਹ ਫੇਲ ਨਾ ਹੋਣ, ਔਰ ਉਹਨਾਂ ਦਾ ਚੁਕਾ ਕੇ ਇਹ ਪੋਜੀਸ਼ਨ ਹੈਗੀ ਹੈ। ਔਰ ਇਹ ਬੇਈਮਾਨ ਸਰਕਾਰਾਂ ਜਿਹੜੀਆਂ ਲੁੱਟਦੀਆਂ ਰਹੀਆਂ, ਮਾਫੀਆ ਚਲਾਉਂਦੀਆਂ ਰਹੀਆਂ, ਇਹ ਕਹਿੰਦੀਆਂ ਕਿ ਜੀ ਤੁਸੀਂ ਪੁਰਾਣੀਆਂ ਸਰਕਾਰਾਂ ਨੂੰ ਦੋਸ਼ ਨਹੀਂ ਦੇ ਸਕਦੇ, ਠੀਕ ਹੈ ਬਈ ਹੁਣ ਤੁਹਾਡੇ ਕੁਕਰਮ ਤੁਹਾਡੇ ਹੈ, ਦੋਸ਼ ਤੁਹਾਨੂੰ ਨਹੀਂ ਦੇ ਸਕਦੇ, ਤੁਸੀਂ ਨਹੀਂ ਆਪਣੀ ਜ਼ਿੰਮੇਵਾਰੀ ਸਮਝਦੇ, ਇਹ ਤੁਹਾਡੀ ਸੋਚ ਹੈ, ਪਰ ਪੰਜਾਬ ਜਾਣਦਾ, ਦੁਨੀਆਂ ਦੇ ਲੋਕ ਜਾਣਦੇ ਕਿ ਸੱਚਾਈ ਕੀ ਹੈਗੀ ਹੈ। ਔਰ ਬਾਕੀ ਮੈਂ ਤੁਹਾਨੂੰ ਦੱਸਦੇ ਹਾਂ ਕਿ ਇੱਕ ਮਿੰਟ ਦੇਸ਼ ਤੁਹਾਡਾ ਪੂਰਾ ਜਵਾਬ ਲਊਂਗਾ, ਇਸ ਸਮੇਂ ਇੱਕ ਬ੍ਰੇਕ ਦਾ ਸਮਾਂ ਹੋ ਰਿਹਾ, ਲੈਂਦੇ ਹਾਂ ਇੱਕ ਬ੍ਰੇਕ। ਦਰਸ਼ਕਾਂ ਨੂੰ ਦੱਸ ਦਈਏ ਕਿ ਜਿਹੜਾ ਤੀਜਾ ਭਾਗ ਹੈ ਉਹ ਰਾਤ ਨੂੰ 10:30 ਤੇ ਦਿਖਾਇਆ ਜਾਊਗਾ, ਤੇ ਇਸ ਸਮੇਂ ਇੱਕ ਬ੍ਰੇਕ ਦਾ ਸਮਾਂ ਹੋ ਰਿਹਾ, ਲੈਂਦੇ ਹਾਂ ਇੱਕ ਬ੍ਰੇਕ। ਚਰਚਾ ਚਰਚਾ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ। ਮਲਹੋਤਰਾ ਜੀ ਇਹ ਦੱਸ ਰਹੇ ਸੀਗੇ ਕਿ ਅਸੀਂ ਜਿਹੜਾ ਵਿਆਜ ਦੇ ਰਹੇ ਹਾਂ ਉਹ ਇਸੇ ਗੱਲ ਕਰਕੇ ਸਾਨੂੰ ਕਰਜ਼ਾ ਲੈਣਾ ਪਿਆ, ਤੁਸੀਂ ਆਪਣੀ ਗੱਲ ਪੂਰੀ ਕਰਨਾ ਚਾਹ ਰਹੇ ਸੀਗੇ? ਹਾਂਜੀ ਮਲਹੋਤਰਾ ਜੀ, ਮਥਾਰੂ ਸਾਹਿਬ ਕਹਿ ਰਹੇ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਕਿ ਸਾਡੇ ਕੋਲ ਬਹੁਤ ਪੈਸਾ, ਬਿਲਕੁਲ ਹੈਗਾ ਜੀ ਬਹੁਤ ਪੈਸਾ, ਪਰ ਉਹ ਲੋਕ ਪੈਸਾ ਜਿਹੜਾ ਪੰਜਾਬ ਦੇ ਲੋਕਾਂ ਲਈ ਹੈਗਾ, ਲੁੱਟਣ ਲਈ ਨਹੀਂ ਹੈਗਾ, ਭ੍ਰਿਸ਼ਟਾਚਾਰ ਕਰਨ ਲਈ ਨਹੀਂ ਹੈਗਾ, ਔਰ ਉਹਨਾਂ ਤੇ ਖਰਚ ਹੋ ਰਿਹਾ, ਜਿਹੜੀਆਂ 36,000 ਨੌਕਰੀਆਂ ਦਿੱਤੀਆਂ ਜਾਂ 300 ਯੂਨਿਟ ਫ੍ਰੀ ਬਿਜਲੀ ਦਿੱਤੀ ਹੈ ਉਸ ਪੈਸੇ ਚੋਂ ਦਿੱਤੀ ਜਾ ਰਹੀ ਹੈਗੀ ਹੈ। ਔਰ ਜਿੱਥੇ ਤੱਕ ਸਰੀਨ ਸਾਹਿਬ ਕਹਿ ਰਹੇ ਸੀ ਕਿ ਕਾਰੋਬਾਰੀ ਛੱਡ ਗਏ, ਉਹ ਜਨਾਬ 50,000 ਕਰੋੜ ਦੀ ਇਨਵੈਸਟਮੈਂਟ ਪੰਜਾਬ ਵਿੱਚ ਪਲੈਜ ਹੋ ਚੁੱਕੀ ਹੈ, ਜਿਸਦੇ ਨਾਲ 2,82,000 ਨੌਕਰੀਆਂ ਪੰਜਾਬ ਵਿੱਚ ਆ ਰਹੀਆਂ। ਪਰ ਇਹ ਗੱਲ ਵੱਖਰੀ ਹੈ ਕਿ ਭਾਜਪਾ ਦਾ ਕੇਂਦਰ ਦੇ ਲੈਵਲ ਤੇ ਪੂਰਾ ਜ਼ੋਰ ਲੱਗਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰੋਂ ਜਿਹੜੀਆਂ ਕੰਪਨੀਆਂ ਆ ਰਹੀਆਂ BMW ਦੀ ਤਰ੍ਹਾਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਪੰਜਾਬ 'ਚੋਂ ਭਜਾਇਆ ਜਾਏ। ਲੇਕਿਨ ਅੰਤ ਜਿਵੇਂ ਮੈਂ ਪਹਿਲਾਂ ਕਿਹਾ ਕਿ ਜਿੱਤ ਜਿਹੜੀ ਹੈ ਸੱਚਾਈ ਦੀ ਹੋਣੀ ਹੈ, ਔਰ ਦੇਸ਼ ਦੇ ਪੈਸੇ ਦਾ ਕੀ ਹਾਲ ਕੀਤਾ ਜਾ ਰਿਹਾ, ਆਮ ਲੋਕਾਂ ਤੋਂ ਸਾਬਣ ਆਟਾ ਦਾਲ ਚੀਨੀ ਸਾਰਿਆਂ 'ਚੋਂ ਪੈਸੇ ਲੈ ਕੇ, GST ਲੈ ਕੇ, ਟੈਕਸ ਲੈ ਕੇ, ਤੁਸੀਂ ਦੇਖਿਆ ਨਾ ਪਿਛਲੇ ਮਹੀਨੇ ਸਾਰੇ ਦੇਸ਼ ਦਾ ਮੂੰਹ ਚੰਦਰਯਾਨ ਵੱਲ ਕਰਕੇ 5,000 ਕਰੋੜ ਦੇਸ਼ ਦੇ ਲੋਕਾਂ ਦਾ ਇਹਨਾਂ ਨੇ ਆਪਣੇ ਉਹ ਜੀ ਵਾਲੇ ਨੂੰ ਦਿੱਤਾ ਕਿ ਨਹੀਂ ਦਿੱਤਾ। ਇਸ ਤਰੀਕੇ ਨਾਲ ਇਹ ਦੇਸ਼ ਦਾ ਪੈਸਾ ਲੁੱਟ ਰਹੇ ਹੈਗੇ ਆ, ਪਰ ਆਮ ਆਦਮੀ ਪਾਰਟੀ ਇਸ ਤਰ੍ਹਾਂ ਨਹੀਂ ਲੁੱਟ ਰਹੀ। ਆਮ ਆਦਮੀ ਪਾਰਟੀ ਦੇਸ਼ ਦੇ ਪੈਸਿਆਂ ਦਾ ਲੋਕਾਂ ਦੇਸ਼ ਦੇ ਲੋਕਾਂ ਦਾ ਪੈਸਾ ਦੇਸ਼ ਦੇ ਲੋਕਾਂ ਦੇ ਉੱਤੇ ਖਰਚ ਕਰ ਰਹੀ ਹੈਗੀ ਔਰ ਦੇਸ਼ ਦੇ ਲੋਕ ਦੇਖ ਰਹੇ ਹੈ ਜੀ। ਫਿਰ ਤੁਹਾਡੇ ਕੋਲ ਆ ਰਿਹਾ ਸਰੀਨ ਜੀ, ਤੁਸੀਂ ਕੋਈ ਇਹਨਾਂ ਮਲਹੋਤਰਾ ਜੀ ਦਾ ਜਵਾਬ ਦੇਣਾ ਚਾਹ ਰਹੇ ਸੀਗੇ? ਹਾਂਜੀ ਦਰਸ਼ਨ ਜੀ, ਬਹੁਤ ਹੀ ਸਤਿਕਾਰਯੋਗ ਨੇ ਮਲਹੋਤਰਾ ਜੀ ਮੈਨੂੰ, ਪਰ ਬੜੀ ਨਮੋਸ਼ੀ ਨਾਲ ਕਹਿਣਾ ਪੈ ਰਿਹਾ ਜਿੱਦਾਂ ਦੀ ਸ਼ਬਦਾਵਲੀ ਦੀ ਵਰਤੋਂ ਕਰਦੇ ਆ ਬਾਕੀ ਸਰਕਾਰ। ਫਿਰ ਮੈਂ ਇੱਕ ਲਾਈਨ ਹੈ, ਚੋਰ ਮਚਾਏ ਸ਼ੋਰ ਉਹ ਨਾ ਕੁਛ ਨੀ ਬਣਨਾ। ਮੈਂ ਕਹਿੰਦਾ 27,000 ਕਰੋੜ ਰੁਪਇਆ ਸਾਡਾ ਕਰਜ਼ਾ ਉਤਾਰਤਾ ਇਹਨਾਂ ਨੇ ਜਿਹੜੀਆਂ ਪੰਜਾਬੀਆਂ ਤੇ ਚੜਿਆ ਸੀ, ਤੇ 20,000 ਕਰੋੜ ਰੁਪਇਆ 20,000 ਨੂੰ 5 ਸਾਲ ਨਾਲ ਕਰ ਲਓ 1,00,000 ਕਰੋੜ ਰੁਪਇਆ ਬਣਦਾ ਹੈ, ਮੈਂ ਉਹਦੇ ਤੇ ਆ ਜਾਂਦਾ। ਤੇ ਇਹ ਜਿਹੜਾ 3.25 ਲੱਖ ਕਰੋੜ ਕਰਜ਼ਾ ਕੋਈ ਵੀ ਚੜ੍ਹਨਾ ਜਾਂ ਹੁਣ ਚੜਿਆ ਜਾਂ ਪੁਰਾਣਾ ਚੜ੍ਹਨਾ ਦੋਨੋਂ ਗਲਤ ਹੈ, ਪਰ ਜੇ ਇਹੀ ਸਪੀਡ ਲਾ ਲਈਏ ਉਹਨਾਂ ਨੂੰ 30 ਸਾਲ ਲੱਗੇ ਆ 2,75,000 ਤੇ ਜਾਣ ਤੇ, ਇਹ 5 ਸਾਲਾਂ ਚ ਪਹੁੰਚਣ ਨੂੰ ਫਿਰਦੇ ਆ। ਦੇਖੋ ਅਸੀਂ ਇਹਨਾਂ ਨੂੰ
डिवेलपमेंट करन लोकां नूं नजर आवे कोई पिंड च गली च सड़क पिंड की कोई सड़क बनाई है। जलंधर शहर च मैं रहना है जी, साढ़े जलंधर शहर के अंदर वरिंदर जी बैठे है बहुत सीनियर पत्रकार ने, पत्रकार ने समाज सेवी ने, जलंधर शहर चारों पासों पुटिया पिया, हर 5 फुट ते सड़क टुटी है, सवाई व्यवस्था हर तीजे दिन हड़ताल होंदी है, सरकारी कर्मचारियों नूं तनखाह नहीं मिलती। यह सच्चाई है जिहड़ी मैं बयान कर रहा। देखो आम आदमी पार्टी इको काम दे उत्ते पैसे खर्च रही है, वह है पब्लीकेशन से, वह है अपना जिहड़ा है प्रचार प्रसार से। जिन्ना पैसा यह सवेरे इश्तहारां ते लाउंदे है उन्ना लोगों की डिवेलपमेंट चलाउण ते साडे जलंधर की डिवेलपमेंट हो जाए, जिन्ना पैसा ये मोहल्ला क्लीनिक के इश्तहार ते लाउंदे है ते सेवा उन्ना पैसा हस्पतालां च चले जावे तां सिविल हस्पताल जलंधर वरिंदर जी बैठे है, सरिंजां नहीं होंदियां, कई बार खबरां लगदियां डॉक्टरां दे कोल दवाइयां नहीं है, कुत्ते जदों कट जांदे है कुत्ता कट जांदा है, जिहड़ा एंटी रैबिस टीका वह जलंधर च नहीं है। ये हालात है जिन्हों ये वरगला के लोगों के अपना पक्ष रखना चाहते हैं, सानू कोई इतराज नहीं, जिन्ना मर्जी है पक्ष रखण, पर पंजाब दे लोगों के पैसे दे नाल लोगों नू सुविधावां तो दूर करके आप ऐसे ऐशो आराम करन वह सानू मंजूर नहीं है। ठीक है ठीक है। मठाड़ू जी एक मैं जवाब दे लेना प्लीज, जिहड़ा देश दा 11 लाख करोड़ रुपया तुसी अपने पूंजीपतियां नू देता, 11 लाख करोड़ सरीन साहब नू तां ध्यान भी नहीं होणा कि उस च जी मल्होत्रा जी 2022 तुसी नाम सी देश नू असल च तुसी लुट्टया, देश नू तुसी लुट रहे हो, जवाब नहीं तुसी देश नू कर रहे हो, पठानू साहब जो कुछ भी तुसी मतलब सुन रहे हो ते उस बाद विच जिहड़ी आम आदमी पार्टी की जिहड़ी कारगुजारी है, जिवें आपां बहुत इस गल दा चिंता दा विशा वी आउण वाले समय जिहदा बहुत वड्डा जिहड़ा है कर्जा पंजाब दे सिर चढ़ जूगा। मल्होत्रा साहब मैं उही गल कर रहा सी, जे कर्जा चढ़े डिवेलपमेंट नाल कि इंडस्ट्री आ गई, ये कही जांदे 50,000 करोड़ रुपए की इत्थे इनवैसटमेंट होगी, सानू कोई दिखाता देन कितें कारखाना लग्गिया दिखा देन, कोई उहदी फोटो वायरल कर देन कि आह फोटो है। मैं ना एक गल कहनी चाहांगा दर्शक जी, साडे मल्होत्रा साहब नूं बेनती है विच ना बोलो, मल्होत्रा साहब विच ना बोलो। मैं एक गल कहनी चाहांगा कि इन्हां ने ना दिल्ली वाला मॉडल लिया, दिल्ली दे विच की सिस्टम हैगा दर्शक जी, उत्थे लोग कारोबार वाले है सवेरे उठ के काम ते चले जांदे, शाम नूं आउंदे है, शाम नूं आके जो टीवी दे विच देख लैंदे आ अखबार पढ़ लैंदे आ उह देखदे आ खनी केजरीवाल साहब ने पता नहीं की करता, इह उही पॉलिसी जिहड़ी पंजाब दे विच लाउणी चाहुंदे आ। पंजाब दे विच इस तरह का नहीं, पंजाब दे लोग तां शाम नूं पटियाले के बोर्ड गिण के वीडियो पाते हैं भी इन्ने बोर्ड लगे से, 1 करोड़ का इन्ना खर्चा से, अरविंद केजरीवाल इतने प्रचार करने वास्ते अज इन्होंने इन्ना खर्चा किया इन्ना बसा। पंजाब नूं इह दिल्ली नाल कंपेयर नहीं कर सकते, पंजाब के क्रांतिकारी लोग है, जुझारू लोग है, बड़े हिम्मती लोग है, वह इस तरह के झूठ नूं जिहड़ा नहीं चला, इत्थे ही मार खा रही आम आदमी पार्टी, यह फिर नहीं हटते, समझण नूं तैयार नहीं पंजाब की तस्वीर कि भाई जिहड़ा तुसीं एडवरटाइजमेंट ते पैसे ला रहे हो। अज अरविंद केजरीवाल जदों उत्थे आए पटियाले विच्चे आए, तुसीं उत्थे पटियाले दे बोर्ड वेखो, रंगला पंजाब तां इन्हां ने की बनाउणा सी, बोर्डां नाल रंगला पंजाब बनाया पिया। एडवरटाइजमेंट की है दर्शक जी, एडवरटाइजमेंट की हुंदी है, जदों सरकार ने कोई पॉलिसी लैके आउणी है लोगों के वास्ते, वेलफेयर दीआं स्कीमां लैके आउणी है जिन्हां दा लोगों तक पहुंचाउणा है, बई भाई तुहाडे वास्ते आह स्कीमां आईआं, तुसीं आह स्कीमां दा प्रचार असीं कर रहे हैं, इत्थे फार्म भरो, डीसी दफ्तर जाओ, फलाने दफ्तर जाओ, तुहानूं आह जिहड़ी सुविधा मिलेगी, जिहड़ा काम तुसीं करता यह एडवरटाइजमेंट करदे, जिहड़ा काम इन्हां ने करता वह दसदे, असीं आह काम करता, असीं आह काम करता, हालांकि करिया कुछ नहीं एडवरटाइजमेंट, वह जिहड़ा पैसा हैगा वेस्ट है, जिहड़ा तुसीं काम करता किसी नूं फैसिलिटी मिल गई वह तो लोगों पता ही लग जाना भी भाई मेरे घरे बिजली फ्री आउंदी आ, मैनूं पता बिजली फ्री आ गई, वह तो लग जाना पता अगले नूं, इहदी एडवरटाइजमेंट दा की, नौकरी जिहनूं मिल गई पता लग जाना भाई हाँ भाई मैनूं नौकरी मिल गई, जिहनूं जिहड़ी एडवरटाइजमेंट करनी आ उह इह करनी चाहीदी इहनां नूं कि भाई असीं आह पॉलिसी लैके आए पंजाब वास्ते, पंजाब दे लोकां नूं दस रहे आ कि इह पॉलिसी दे विच तुसीं पैसा लाओ जां इस पॉलिसी दे विच तुसीं एडजस्ट होवो, इहदे च अपलाई करो, तुहानूं इहदा फायदा मिलेगा। इह इस तरह की एडवरटाइजमेंट की जगह जिहड़ा झूठा झूठां दी पंड सारी उह एडवरटाइजमेंट कर रहे हैं, पंजाब दे लोकां नूं गुमराह तुसीं नहीं कर सकते। मैं बार बार बेनती करदा मल्होत्रा जी, हाले भी जे तुसीं नहीं समझोगे ना
ਤਾਂ ਤੁਸੀਂ ਬਹੁਤ ਵੱਡੇ ਖਤਰੇ ਚ ਹੋ। ਠੀਕ ਹੈ ਸਿੱਖਾਂ ਵਾਲੀ ਜੀ, ਲਾਸਟ ਟਿੱਪਣੀ 2 ਮਿੰਟ ਦੀ ਜੀ। ਜਸਵਿੰਦਰ ਜੀ, ਇਸ ਤਰ੍ਹਾਂ ਹੈ ਕਿ ਸਰਕਾਰ ਨੂੰ ਇਹ ਗੱਲ ਚਾਹੀਦੀ ਹੈ ਕਿ ਸੰਜੀਦਾ ਹੋ ਕੇ ਜਿਹੜੀ ਸਾਡੀ ਆਰਥਿਕ ਸਥਿਤੀ ਹੈ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰਨ। ਬਹੁਤ ਸਾਰੇ ਫੰਡ ਹੈ ਜਿਹੜੇ ਸੈਂਟਰ ਤੋਂ ਸਾਨੂੰ ਮਿਲਣੇ ਹੁੰਦੇ ਆ ਸਟੇਟ ਨੂੰ, ਉਹ ਲੈ ਕੇ ਆਉਣ ਸਹੀ ਢੰਗ ਦੇ ਨਾਲ। ਹੁਣ ਸਾਨੂੰ ਸਾਡਾ ਵਾਸਤੇ ਅਸੀਂ ਪੈਸੇ ਮੰਗਣੇ ਸੀ, ਇਹ ਭਗਵੰਤ ਮਾਨ ਨੇ ਇਹ ਬਿਆਨ ਦਿੱਤਾ ਕਹਿੰਦਾ ਅਸੀਂ ਭੀਖ ਨਹੀਂ ਮੰਗਣੀ। ਅਸੀਂ ਸੈਂਟਰਲ ਪੂਲ ਦੇ ਵਿੱਚ ਹਰ ਚੀਜ਼ ਦੇ ਵਿੱਚ ਹਿੱਸਾ ਪਾਉਣੇ ਆ। GST ਦੇ ਵਿੱਚ ਸਾਡਾ ਹਿੱਸਾ ਪੈਂਦਾ, ਅਨਾਜ ਦੇ ਵਿੱਚ ਸਾਡਾ ਹਿੱਸਾ ਪੈਂਦਾ, ਡਿਫੈਂਸ ਯੋਗਦਾਨ ਦਿੱਤਾ ਤੇ ਅਸੀਂ ਜੇ ਹੁਣ ਸਾਨੂੰ ਕੋਈ ਆ ਸਾਨੂੰ ਜਾਣਾ ਪੜੇ। ਫਿਰ ਇਹਨਾਂ ਤੋਂ ਇਲਾਵਾ ਜਿਹੜੀਆਂ ਸਬਸਿਡੀਆਂ ਜਿਵੇਂ ਖੇਤੀ ਸੰਦਾਂ ਤੇ ਸਬਸਿਡੀ ਮਿਲਦੀ ਹੈ ਉਹ ਨਹੀਂ ਲੈ ਰਹੇ ਇਹ ਖੇਤੀ ਸੰਦਾਂ ਦੇ ਉੱਤੇ। ਕੁਛ ਪੰਜਾਬ ਗਵਰਨਮੈਂਟ ਦੀ ਸਬਸਿਡੀ ਹੁੰਦੀ ਹੈ, ਬਾਕੀ ਸੈਂਟਰ ਗਵਰਨਮੈਂਟ ਦੀ ਹੁੰਦੀ ਹੈ। ਸੈਂਟਰ ਗਵਰਨਮੈਂਟ ਵਾਲੀ ਉਹ ਜਿਹੜੀ ਲੈਪਸ ਹੋ ਰਹੀ ਹੈ ਇਹ ਲੈ ਨਹੀਂ ਰਹੇ ਸਹੀ ਢੰਗ ਨਾਲ। ਇਸੇ ਤਰ੍ਹਾਂ ਜਿਹੜਾ RDF ਦਾ ਪੈਸਾ ਫਸਿਆ ਉਹਦੇ ਵਾਸਤੇ UC ਸਰਟੀਫਿਕੇਟ ਦੇਣ, ਤੇ ਇਹ ਜਿਹੜੀ ਕਹੀ ਜਾਣੀ ਹੈ ਪਿਛਲੀ ਸਰਕਾਰ ਪਿਛਲੀ ਸਰਕਾਰ ਕੋਈ ਨਹੀਂ ਹੁੰਦੀ, ਸਰਕਾਰ ਉਹੀ ਆ ਜਿਹੜੀ ਹੁਣ ਬੈਠੀ ਹੈ। ਉਹਨੇ ਜਿਹੜੇ ਪਿਛਲੇ ਕੰਮ ਆ ਇਹਨਾਂ ਨੇ ਕਰਨੇ ਆ ਤੇ ਕ੍ਰੈਡਿਟ ਵੀ ਇਹਨਾਂ ਨੇ ਲੈਣਾ। ਹੁਣ ਪਹਿਲਾਂ ਇਹ ਜਿਹੜੀ ਹੁਣ ਗੱਲ ਕਰਕੇ ਸਾਡੇ ਹਾਂਜੀ ਵਰਿੰਦਰ ਸ਼ਰਮਾ ਜੀ, ਤੁਸੀਂ ਸਾਰੀਆਂ ਪਾਰਟੀਆਂ ਦੀ ਗੱਲਬਾਤ ਸੁਣੀ ਹੈ ਤੇ ਅੱਜ ਜੋ ਵੀ ਘਟਨਾਕ੍ਰਮ ਵਾਪਰਿਆ ਇਸ ਨੂੰ ਤੁਸੀਂ ਕਿਸ ਤਰੀਕੇ ਨਾਲ ਲੈਂਦੇ ਹੋ ਤੇ ਤੁਹਾਡੀ ਆਖਰੀ ਟਿੱਪਣੀ? ਮੈਂ ਛੋਟੀਆਂ ਛੋਟੀਆਂ ਗੱਲਾਂ ਕਰਨੀਆਂ ਨੇ ਦਰਸ਼ਕ ਜੀ। ਪਹਿਲੀ ਗੱਲ ਤਾਂ ਇਹ ਹੈ ਕਿ ਦੱਸ ਜੇ ਜੋ ਹੁਣ ਇਸ ਵੇਲੇ ਚੱਲਦਾ ਪਿਆ ਨਾ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਕੋਈ ਹੋਈ ਹਮਾਮ ਮੇਂ ਸਭ ਨੰਗੇ ਹੈ, ਸਾਰੇ ਹੀ ਦੋ ਚੀਜ਼ਾਂ ਤੇ ਲੱਗੇ ਹੋਏ ਨੇ, ਇੱਕ ਪ੍ਰਚਾਰ ਤੇ ਦੂਜਾ ਹੈਗਾ ਮੁਫਤ ਰਿਓੜੀਆਂ ਵੰਡਣ ਤੇ। ਉਹਦੇ ਨਾਲ ਹੋਏਗਾ ਕਿ 10 ਸਾਲ ਬਾਅਦ ਇਸ ਦੇਸ਼ ਦੇ ਅੰਦਰ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ ਜੇ ਰਹਿ ਜਾਣੀ। ਸਾਰੀਆਂ ਸਰਕਾਰਾਂ ਇਸੇ ਕੰਮ ਤੇ ਲੱਗੀਆਂ, ਪ੍ਰਚਾਰ ਕਰ ਲਓ ਤੇ ਲੋਕਾਂ ਨੂੰ ਮੁਫਤ ਜੋ ਦੇ ਸਕਦੇ ਹੋ ਦੇ ਕੇ ਵੋਟਾਂ ਲੈ ਲਓ। ਜੇ ਅਸੀਂ ਇਸ ਸਰਕਾਰ ਦੀ ਵੀ ਗੱਲ ਕਰੀਏ, 1.5 ਸਾਲ ਹੋ ਗਿਆ ਸਰਕਾਰ ਨੂੰ, ਕੋਈ ਐਸਾ ਹੀ ਖਾਸ ਗੱਲ ਦੱਸ ਨਹੀਂ ਸਕਦੀ ਸਰਕਾਰ ਕਿ ਕਿਹੜੀ ਡਿਵੈਲਪਮੈਂਟ ਕੀਤੀ ਹੈ। ਅਸੀਂ ਜਿਹੜੀ ਗੱਲ ਸਰੀਨ ਸਾਹਿਬ ਨੇ ਕਹੀ ਹੈ ਉਹ ਬਿਲਕੁਲ ਠੀਕ ਹੈ ਕਿ ਡਿਵੈਲਪਮੈਂਟ ਦੇ ਨਾਂ ਤੇ ਕੁਝ ਵੀ ਨਹੀਂ ਹੁੰਦਾ ਪਿਆ। ਔਰ ਉਹ ਇਹ ਨਹੀਂ ਕਿ ਖਾਲੀ ਪੰਜਾਬ 'ਚ ਨਹੀਂ ਹੁੰਦਾ ਪਿਆ, ਨੈਸ਼ਨਲ ਲੈਵਲ ਤੇ ਵੀ ਇਹੀ ਗੱਲ ਹੈ, ਪ੍ਰਚਾਰ ਹੋ ਰਹੇ ਨੇ, ਕੰਮ ਨਹੀਂ ਹੋ ਰਿਹਾ। ਦੂਜੀ ਗੱਲ ਇਹ ਹੈਗੀ ਹੈ ਕਿ ਇੱਕ ਗੱਲ ਬਾਰ ਬਾਰ ਕਹੀ ਜਾਂਦੀ ਪਈ ਹੈ ਕਿ ਪਿਛਲੀਆਂ ਸਰਕਾਰਾਂ ਨੇ ਕਰਜ਼ਾ ਲਿਆ ਸੀ। ਗੱਲ ਇਹ ਪਿਛਲੀਆਂ ਸਰਕਾਰਾਂ ਨੇ ਜਿਹੜਾ ਕਰਜ਼ਾ ਲਿਆ ਸੀ ਉਹ ਜਦੋਂ ਅਸੀਂ ਆਪਣਾ ਮੈਨੂਫੈਸਟੋ ਐਤਕੀ ਜਾਰੀ ਕੀਤਾ ਸੀ ਉਸ ਤੋਂ ਪਹਿਲਾਂ ਸਾਨੂੰ ਪਤਾ ਸੀ ਕਿ ਕਿੰਨਾ ਕਰਜ਼ਾ ਹੈਗਾ ਸਰਕਾਰ ਦੇ ਸਿਰ ਤੇ। ਉਹ ਦੇਖ ਕੇ ਹੀ ਅਸੀਂ ਕਿਹਾ ਸੀ ਕਿ ਅਸੀਂ ਇਹ ਸਾਰਾ ਕੁਛ ਕਰਾਂਗੇ, ਅਸੀਂ ਆਹ ਵੀ ਕਰਾਂਗੇ, ਆਹ ਵੀ ਕਰਾਂਗੇ, ਆਹ ਵੀ ਕਰਾਂਗੇ। ਹੁਣ ਤੱਕ ਰੈਵਨਿਊ ਨੂੰ ਪੈਦਾ ਕਰਨ ਵਾਸਤੇ ਵਧਾਉਣ ਵਾਸਤੇ ਸਰਕਾਰ ਨੂੰ ਜੋ ਕਰਨਾ ਚਾਹੀਦਾ ਸੀ ਉਹ ਨਹੀਂ ਕੀਤਾ ਗਿਆ। ਪਰ ਇੱਕ ਗੱਲ ਜ਼ਰੂਰ ਹੈ ਕਿ ਮਿਹਨਤ ਜਿੰਨੀ ਇਹ ਸਰਕਾਰ ਕਰ ਰਹੀ ਹੈ ਉਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਬਾਹਰੋਂ ਇਨਵੈਸਟਮੈਂਟ ਲਿਆਉਣ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਰਿਜ਼ਲਟ ਕਦੋਂ ਆਉਣਗੇ ਮੈਨੂੰ ਨਹੀਂ ਪਤਾ, ਕਿਉਂਕਿ ਇਲੈਕਸ਼ਨ ਫਿਰ ਸਿਰ ਤੇ ਆ ਗਿਆ ਹੈ, ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਆ ਰਹੇ ਨੇ, ਲੋਕ ਸਭਾ ਦੇ ਇਲੈਕਸ਼ਨ ਵੀ ਆ ਰਹੇ ਨੇ, ਆਹ ਹੁਣ ਆਉਣ ਵਾਲੇ 6-7 ਮਹੀਨੇ ਰਾਜਨੀਤੀ ਚੱਲਣੀ ਹੈ, ਇਲੈਕਸ਼ਨ ਦੀਆਂ ਰਣਨੀਤੀਆਂ ਬਣਨੀਆਂ। ਪਰ ਇੱਕ ਗੱਲ ਇਹ ਹੈ ਕਿ ਇਮਾਨਦਾਰੀ ਨਾਲ ਜੇ ਡਿਵੈਲਪਮੈਂਟ ਬਾਰੇ ਨਾ ਸੋਚਿਆ, ਜੇ ਸਰਕਾਰਾਂ ਨੇ ਰੈਵਨਿਊ ਜਨਰੇਟ ਕਰਨ ਬਾਰੇ ਨਾ ਸੋਚਿਆ ਤੇ ਪੰਜਾਬ ਹੋਵੇ ਤੇ ਭਾਵੇਂ ਬਾਕੀ ਸੂਬੇ ਹੋਣ ਤੇ ਭਾਵੇਂ ਸਾਰਾ ਹਿੰਦੁਸਤਾਨ ਹੋਵੇ, ਇਹ ਸਾਡਾ ਭਵਿੱਖ ਚੰਗਾ ਜੀ ਨਹੀਂ ਜੇ ਹੈਗਾ। ਸੜਕਾਂ ਵੀ ਨਹੀਂ ਜੇ ਬਣਦੀਆਂ ਪਈਆਂ, ਕੋਈ ਕੰਮ ਡਿਵੈਲਪਮੈਂਟ ਦਾ ਨਹੀਂ ਜੇ ਹੁੰਦਾ ਪਿਆ, ਲੀਪਾ ਪੋਤੀ ਹੋ ਰਹੀ ਹੈ, ਪੁਰਾਣੀਆਂ ਬਿਲਡਿੰਗਾਂ ਠੀਕ ਕੀਤੀਆਂ ਜਾ ਰਹੀਆਂ, ਨਵੀਆਂ ਬਿਲਡਿੰਗਾਂ ਨਹੀਂ ਬਣ ਰਹੀਆਂ, ਨੌਕਰੀਆਂ ਦਿੱਤੀਆਂ, ਬੜੀ ਅੱਛੀ ਗੱਲ ਹੈ, ਪਰ ਨੌਕਰੀਆਂ ਜਿਹਨਾਂ ਨੂੰ ਦਿੱਤੀਆਂ ਤਨਖਾਹ ਉਹਨਾਂ ਨੂੰ ਵੀ ਦੇਣੀ ਪੈਣੀ ਹੈ। ਜੇ ਫਿਰ ਕਰਜ਼ੇ ਚੁੱਕ ਕੇ ਤਨਖਾਹਾਂ ਦਿੱਤੀਆਂ ਜਾਣਗੀਆਂ ਤੇ ਸਾਡੇ ਪੰਜਾਬ ਦਾ ਭਵਿੱਖ ਚੰਗਾ ਨਹੀਂ ਜੇ ਹੋਣਾ। ਨੀਤੀ ਉਹ ਬਣਾਈਏ, ਰੈਵਨਿਊ ਆਵੇ ਜਿਹੜੇ ਤੇ ਲੋਕਾਂ ਤੇ ਆਮ ਆਦਮੀ ਤੇ ਵਾਧੂ ਭਾਰ ਐਸਾ ਨਾ ਪਵੇ ਕਿ ਉਹ ਚੁੱਕ ਨਾ ਸਕਣ, ਔਰ ਉਸ ਰੈਵਨਿਊ ਦੇ ਨਾਲ ਡਿਵੈਲਪਮੈਂਟ ਦੀਆਂ ਨੀਤੀਆਂ ਬਣਾਈਏ, ਔਰ ਮੁਫਤ ਦੀਆਂ ਰੇਵੜੀਆਂ ਦੇਣ ਦੀ ਬਜਾਏ ਲੋਕਾਂ ਨੂੰ ਕਮਾਈ ਕਰਨ ਯੋਗ ਬਣਾਈਏ। ਪੜ੍ਹਾਈ ਦੇਣਾ ਬਹੁਤ ਅੱਛੀ ਗੱਲ ਹੈ, ਮੈਡੀਕਲ ਦੀ ਸੁਵਿਧਾ ਦੇਣਾ ਬਹੁਤ ਅੱਛੀ ਗੱਲ ਹੈ, ਪਰ ਜੇ ਬੱਚਿਆਂ ਨੂੰ ਅਸੀਂ ਨੌਕਰੀਆਂ ਯੋਗ, ਕੰਮ ਕਾਰ ਕਰਨ ਯੋਗ, ਆਮਦਨ ਕਰਨ ਯੋਗ ਨਹੀਂ ਬਣਾਵਾਂਗੇ
ते असी इमानदारी नाल अपना काम नहीं करांगे। पार्टी चाहे कोई होवे, बीजेपी होवे, कांग्रेस होवे, अकाली दल होवे, आम आदमी पार्टी होवे, मेरा किसी पार्टी नाल कोई तल्लक नहीं। सब नूं इमानदारी नाल रेवन्यू जनरेट करन बारे सोचना पएगा और डिवेलपमेंट और साडे जवानां दे भविख बारे सोचना पएगा। दर्शक वरिंदर जी ये कह रहे ने कि सारियां ही पार्टियां नूं ईमानदार होना पौगा ते देश दा विकास करना पौगा, रेवन्यू इकट्ठा करना पौगा। अद्धे मिंट दी टिप्पणी मल्होत्रा जी। हाँ दर्शन जी, मैनूं बड़ा अफसोस है कि वरिंदर जी दे विच इन्नी हिम्मत नहीं कि देश दी जिहड़ी मुख समस्या है कि जिहड़ा पूंजीपतियां नूं देश दा खजाना लुटाया जा रहा उसदे लई एक शब्द भी बोल सकण। चलो उंज बड़े नेक इंसान ने, बाकी सिखां वाला जी कहिंदे सी कि भाई पुरानियां सरकारां नहीं हुंदियां। हाँ मर मर आ गईयां पुरानियां सरकारां, चोर लुट के भज गए। और जनाब तुहाडे समय ते ही 2800 करोड़ रुपया खड़ा सीगा जिहड़ा तुसीं केंद्र तों नहीं सी लिया सके RDF दा। क्यों? क्योंकि तुसीं उह डाइवर्ट कर दिता सीगा और तुहाडे करके केंद्र नूं बहाना मिलिया कि पंजाब दा पैसा है केंद्र ने रोकिया हैगा। और बाकी रही गल अकाली दल दी, ओ भाई जिन्हां दे प्रधान हिस्से मंगदे रहे होण, माफिया चलांदे रहे होण, ओ अज आम आदमी पार्टी नूं मता दे रहे हैं, तो फिर क्यों जी एग्जाम्पल हैगी है, लोग आप सब जानी जान। ठीक है मल्होत्रा जी, असल दे विच सियासी पार्टियां एक दूजे ते इल्जाम लगाउंदियां आउंदियां ने, पर जदों ओह हकीकत दे विच सरकारां चलदियां ने उदों पता लगदा है कि असल दे विच की है, सिस्टम की है। आम आदमी पार्टी नूं भी यही लगदा सीगा कि जिहड़ियां रवायती पार्टियां ने उन्होंने सिस्टम नूं बर्बाद कीता ते 1.5 साल हो गया इहनां कोलों भी हल तक सिस्टम पूरी तरह सुधरिया नहीं है। ते इस दी वड्डी मिसाल यही है, तां ही इहनां नूं 47,000 करोड़ रुपए का खर्चा चक्कना पिया। ते जिहड़े तरीके का यही सानूं डर लग रहा है कि आउण वाले समें दे विच किते होर वी ज्यादा इह कर्जा ना वध जावे। वरिंदर जी, जसविंदर जी, मठाड़ू जी, अनिल सरेन जी ते मल्होत्रा जी, तुसी अपने अपने जिहड़े विचार दित्ते, अपने अपनी पार्टी नूं डिपेंड कीता, पर सच्चाई यही है कि असीं सूबे नूं बचाउणा, देश नूं बचाउणा, उसदे लई इह जरूरी है कि सियासी पार्टियां जिहड़ियां भी सत्ता दे विच आउंदियां ने उहनां नूं रेवन्यू जनरेट करना पऊगा ते जिहड़े खर्चे ने फालतू खर्चे घटाउणे पैणगे। साडे दर्शकां दा वी बहुत बहुत धन्नवाद ਜਿਹੜੇ ਇਸ ਚਰਚਾ ਨੂੰ ਸਫਲ ਬਣਾਉਂਦੇ ਨੇ। ਕੱਲ੍ਹ ਨੂੰ ਕਿਸੇ ਹੋਰ ਵਿਸ਼ੇ ਨਾਲ ਆਪ ਜ਼ਰੂਰ ਹੋਵਾਂਗੇ, ਉਦੋਂ ਤੱਕ ਮੈਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ। ਚਰਚਾ।